हाँ जी प्यारे दोस्तों, नमस्कार। मैं ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ। ਇਕਨੋਮਿਕਸ ਬੈਂਕਿੰਗ ਚੈਪਟਰ ਨੰਬਰ 6। ਤਾਂ ਬੱਚੇ ਅੱਜ ਅਸੀਂ ਬੈਂਕਿੰਗ ਸਿਸਟਮ ਨੂੰ ਸਮਝਣਾ ਹੈ। ਬੈਂਕਿੰਗ ਦੇ ਵਿੱਚ ਕਿਸ ਤਰ੍ਹਾਂ ਬੈਂਕ ਪੈਸਾ ਕ੍ਰੀਏਟ ਕਰਦਾ ਹੈ, ਕ੍ਰੀਏਸ਼ਨ ਆਫ ਮਨੀ, ਫਿਰ ਬੈਂਕ ਦੀ ਜੌਬਸ ਕੀ ਨੇ, ਬੈਂਕ ਕੀ ਕੰਮ ਕਰਦਾ ਹੈ। ਹਾਲਾਂਕਿ ਇਹ ਚੀਜ਼ਾਂ ਅਸੀਂ ਆਈ ਥਿੰਕ ਮਨੀ ਚੈਪਟਰ ਦੇ ਵਿੱਚ ਵੀ ਕੁਝ ਕਾਫੀ ਹੱਦ ਤੱਕ ਕਵਰ ਕਰੀਆਂ ਹੋਣਗੀਆਂ। ਇਹਦੇ ਵਿੱਚ ਅਸੀਂ ਆਰਬੀਆਈ ਦੇ ਕੰਮ ਵੀ ਦੇਖਾਂਗੇ। ਤਾਂ ਬੱਚੇ ਇੱਕ ਸਿਚੁਏਸ਼ਨ ਨੂੰ ਇਮੇਜਿਨ ਕਰਕੇ ਦੇਖਦੇ ਹਾਂ ਆਪਾਂ ਕਿ ਇੱਕ ਬੈਂਕ ਹੈ। ਇੱਕ ਬੈਂਕ ਦੇ ਵਿੱਚ ਤੁਸੀਂ ਪੈਸਾ ਡਿਪੋਜ਼ਿਟ ਕਰਵਾ ਦਿੰਦੇ ਹੋ ਤਾਂ ਤੁਹਾਡੇ ਕੋਲ ਇੱਕ ਪਾਸਬੁੱਕ ਤੇ ਸਬੂਤ ਹੁੰਦਾ ਹੈ ਕਿ ਹਾਂ ਤੁਸੀਂ ਬੈਂਕ ਦੇ ਵਿੱਚ ਪੈਸਾ ਰੱਖ ਦਿੱਤਾ ਹੈ। ਹੁਣ ਬੱਚੇ ਬੈਂਕ ਜਿਹੜਾ ਹੈਗਾ ਉਹ ਪੈਸੇ ਨੂੰ ਆਪਣੇ ਕੋਲ ਰੱਖੂਗਾ। ਇਹ ਤਾਂ ਫਿਰ ਜੇ ਬੈਂਕ ਆਪਣੇ ਕੋਲ ਪੈਸਾ ਰੱਖੂ ਫਿਰ ਬੈਂਕ ਨੂੰ ਬਚੂ ਕੀ ਜਾਂ ਪੈਸਾ ਕਿਵੇਂ ਬਣੂਗਾ ਬੈਂਕ ਨੂੰ, ਠੀਕ ਹੈ। ਇਹ ਤਾਂ ਪ੍ਰੋਬਲਮ ਆ ਜੂਗੀ। ਤਾਂ ਬੈਂਕ ਆਪਣੇ ਕੋਲ ਪੈਸੇ ਨਹੀਂ ਰੱਖਦਾ, ਬਲਕਿ ਐਂ ਕਹਿ ਲਓ ਵੀ ਸਾਰੇ ਪੈਸੇ ਬੈਂਕ ਆਪਣੇ ਕੋਲ ਨਹੀਂ ਰੱਖਦਾ। ਬੈਂਕ ਨੂੰ ਕੁਝ ਪਰਸੈਂਟ ਪੈਸਾ ਆਪਣੇ ਕੋਲ ਰੱਖਣਾ ਪੈਂਦਾ, ਜਿਹਨੂੰ ਅਸੀਂ SLR ਕਹਿ ਦਿੰਦੇ ਹਾਂ, ਔਰ ਕੁਝ ਪਰਸੈਂਟ ਪੈਸਾ RBI ਦੇ ਕੋਲ ਡਿਪੋਜ਼ਿਟ ਕਰਵਾਉਣਾ ਪੈਂਦਾ, ਜਿਸ ਨੂੰ ਅਸੀਂ CRR ਬੋਲਦੇ ਹਾਂ, ਕੈਸ਼ ਰਿਜ਼ਰਵ ਰੇਸ਼ੋ ਜਾਂ ਸਟੈਚੂਟਰੀ ਲਿਕੁਇਡਿਟੀ ਰੇਸ਼ੋ। ਤਾਂ ਬੱਚੇ ਅਸੀਂ ਗੱਲ ਕੀਤੀ ਸੀ ਲਾਸਟ ਟਾਈਮ ਮਨੀ ਵਾਲੇ ਚੈਪਟਰ ਦੇ ਵਿੱਚ ਕਿ ਕਮਰਸ਼ੀਅਲ ਬੈਂਕ ਮਨੀ ਸਪਲਾਈ ਕਰਦੇ ਨੇ, ਬਟ ਮੈਂ ਤੁਹਾਨੂੰ ਦੱਸਿਆ ਕਿ ਕਮਰਸ਼ੀਅਲ ਬੈਂਕ ਨੋਟ ਤਾਂ ਛਾਪ ਨਹੀਂ ਸਕਦੇ, ਕਮਰਸ਼ੀਅਲ ਬੈਂਕ ਸਿੱਕੇ ਵੀ ਨਹੀਂ ਛਾਪ ਸਕਦੇ। ਸਿੱਕੇ ਛਾਪਣਾ ਜਾਂ ਨੋਟ ਛਾਪਣਾ ਇਹ ਕੰਮ ਤਾਂ ਗਵਰਨਮੈਂਟ ਐਂਡ RBI ਨਹੀਂ ਕਰਦੀ ਹੈ। ਨੋਟ ਛਾਪਦੀ RBI, ਗਵਰਨਮੈਂਟ ਸਿੱਕੇ ਵਗੈਰਾ ਛਾਪ ਲੈਂਦੀ ਹੈ ਥੋੜ੍ਹੀ ਬਹੁਤੀ। ਤਾਂ ਪਿਛਲੇ ਚੈਪਟਰ 'ਚ ਅਸੀਂ ਇਹ ਗੱਲ ਕੀਤੀ ਸੀ ਕਿ ਮਨੀ ਦੀ ਸਪਲਾਈ ਕਰਨ ਦੇ ਟਾਈਮ ਦੇ ਉੱਤੇ ਕਮਰਸ਼ੀਅਲ ਬੈਂਕ ਬਹੁਤ ਅੱਛਾ ਜਾਂ ਬੜਾ ਰੋਲ ਪਲੇ ਕਰਦੇ ਨੇ। ਸੋ ਬਿਲਕੁਲ। ਤਾਂ ਜਿਹੜਾ ਸੈਂਟਰਲ ਬੈਂਕ ਹੈ ਬੱਚੇ ਆਪਣਾ ਕਰੰਸੀ ਉਹ ਇਸ਼ੂ ਕਰਦਾ। ਸਰ ਫਿਰ ਸਪਲਾਇਰ ਇਹ ਕਮਰਸ਼ੀਅਲ ਬੈਂਕ ਕਿਵੇਂ ਹੋ ਗਏ ਬੱਚੇ? ਇਹ ਕਮਰਸ਼ੀਅਲ ਬੈਂਕ ਇੱਕ ਸਿਸਟਮ ਦੇ ਨਾਲ ਨਾ ਕ੍ਰੈਡਿਟ ਕ੍ਰੀਏਟ ਕਰਦੇ ਨੇ, ਜਿਸ ਨੂੰ ਅਸੀਂ ਕ੍ਰੈਡਿਟ ਕ੍ਰੀਏਸ਼ਨ ਬੋਲਦੇ ਹਾਂ। ਉਹ ਕ੍ਰੈਡਿਟ ਦੀ ਕ੍ਰੀਏਸ਼ਨ ਦੀ ਹੈਲਪ ਨਾਲ ਇਹ ਮਾਰਕੀਟ ਦੇ ਵਿੱਚ ਪੈਸੇ ਨੂੰ ਕਈ ਗੁਣਾ ਕਰ ਦਿੰਦੇ ਨੇ, ਇਨਕਰੀਜ਼ ਕਰ ਦਿੰਦੇ ਨੇ। ਤਾਂ ਇਨਡਾਇਰੈਕਟਲੀ ਇਹ ਸਪਲਾਈ ਨਹੀਂ ਕਰਦੇ ਪੈਸੇ ਦੀ। ਦੇਖੋ ਬੱਚੇ, ਤੁਸੀਂ ਬੈਂਕ ਦੇ ਵਿੱਚ ਪੈਸਾ ਡਿਪੋਜ਼ਿਟ ਕਰਵਾਤਾ, ਫੋਰ ਐਗਜ਼ਾਮਪਲ 1 ਲੱਖ ਰੁਪਏ। ਤੁਸੀਂ ਆਪਣੇ ਘਰ ਵਾਪਸ ਆ ਗਏ, ਤੁਹਾਨੂੰ ਜ਼ਰੂਰਤ ਨਹੀਂ ਸੀ, ਇਸ ਕਰਕੇ ਤੁਸੀਂ ਬੈਂਕ ਦੇ ਵਿੱਚ ਪੈਸਾ ਡਿਪੋਜ਼ਿਟ ਕਰਵਾਤਾ। ਹੁਣ ਬੈਂਕ ਉਸ ਪੈਸੇ ਨੂੰ ਅੱਗੇ ਲੋਨ ਦੇ ਸਕਦਾ ਹੈ। ਤਾਂ ਜਿਸ ਵਿਅਕਤੀ ਨੂੰ ਬੈਂਕ ਲੋਨ ਦੇਊਗਾ, ਫੋਰ ਐਗਜ਼ਾਮਪਲ ਬੈਂਕ ਨੇ 10% ਪੈਸੇ ਆਪਣੇ ਕੋਲ ਰੱਖਣੇ ਨੇ, ਫੋਰ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਤਾਂ ਬੈਂਕ ਨੇ 90,000 ਰੁਪਏ ਲੋਨ ਦੇਤਾ। ਕਿਉਂਕਿ ਬੈਂਕ ਦੇ ਪਾਸਟ ਐਕਸਪੀਰੀਅੰਸ ਤੋਂ ਪਤਾ ਚੱਲਦਾ ਹੈ ਕਿ ਜਿਹੜਾ ਇੱਕ ਵਾਰੀ ਡਿਪੋਜ਼ਿਟ ਕਰਵਾਉਣ ਆ ਜਾਂਦਾ, ਫੋਰ ਐਗਜ਼ਾਮਪਲ ਇੱਕ ਕੋਈ ਬੰਦਾ ਬੈਂਕ 'ਚ ਆਇਆ, ਉਹ ਬਾਰ-ਬਾਰ ਪੈਸੇ ਵਿਡਰੋ ਨਹੀਂ ਕਰਵਾਉਂਦਾ। ਤਾਂ 90,000 ਬੈਂਕ ਨੇ ਲੋਨ ਦੇਤਾ। ਤਾਂ ਸੋਚ ਕੇ ਦੇਖੋ ਵੀ 1 ਲੱਖ ਰੁਪਏ ਦਾ ਇੱਕ। ਤਾਂ ਬੱਚੇ ਆਪਾਂ ਗੱਲ ਕਰਦੇ ਸੀਗੇ, ਡਿਸਟਰਬ ਹੋ ਗਿਆ ਇਸ ਵਿੱਚ, ਅਸੀਂ ਗੱਲ ਕਰਦੇ ਸੀਗੇ ਕਿ ਬੈਂਕ ਪੈਸਾ ਕ੍ਰੀਏਟ ਕਰ ਦਿੰਦਾ ਹੈ। ਦੇਖੋ 1 ਲੱਖ ਰੁਪਈਆ ਡਿਪੋਜ਼ਿਟ ਹੋਇਆ ਸੀਗਾ ਬੈਂਕ ਦੇ ਵਿੱਚ, ਲੇਕਿਨ ਉਹ 1,90,000 ਰੁਪਏ ਬਣ ਗਿਆ। ਹੁਣ ਬੱਚੇ ਬੈਂਕ ਜਿਹੜਾ ਹੈਗਾ ਉਹ ਕੈਸ਼ ਦੇ ਵਿੱਚ ਉਧਾਰ ਨਹੀਂ ਦਿੰਦਾ ਹੈਗਾ ਕਿਸੇ ਵੀ ਬੰਦੇ ਨੂੰ। ਜੇ ਤੁਸੀਂ ਕਹਿੰਦੇ ਹੋ ਵੀ ਕੈਸ਼, ਬੈਂਕ ਤੁਹਾਡੇ ਉਧਾਰ ਵਾਲੇ ਖਾਤੇ ਦੇ ਵਿੱਚ ਪੈਸੇ ਪਾ ਦੂਗਾ। ਤਾਂ ਜੇ ਤੁਸੀਂ ਅੱਗੇ ਕਿਸੇ ਨੂੰ ਪੇਮੈਂਟ ਕਰਨੀ ਹੈ, ਤੁਸੀਂ ਵਿਦ ਦਾ ਹੈਲਪ ਆਫ ਚੈੱਕ ਤੁਸੀਂ ਪੇਮੈਂਟ ਕਰ ਸਕਦੇ ਹੋ। ਤਾਂ ਇੱਕ ਤਰ੍ਹਾਂ ਦਾ ਬੈਂਕਿੰਗ ਸਿਸਟਮ 'ਚ 1,90,000 ਬਣ ਗਿਆ। ਹੁਣ ਜਿਹੜਾ 90,000 ਹੈ ਉਹ ਵੀ ਇੱਕ ਤਰ੍ਹਾਂ ਦਾ ਬੈਂਕ 'ਚ ਡਿਪੋਜ਼ਿਟ ਹੀ ਹੈ, ਲੇਕਿਨ ਇਹ ਬੋਰੋਵਰ ਦਾ ਡਿਪੋਜ਼ਿਟ ਹੈ, ਜਿਸ ਬੰਦੇ ਨੇ ਉਧਾਰ ਲਿਆ। ਹੁਣ ਉਸ ਦਾ 10% ਰੱਖ ਕੇ, ਫੋਰ ਐਗਜ਼ਾਮਪਲ ਉਹ ਵੀ ਤਾਂ ਡਿਪੋਜ਼ਿਟ ਹੀ ਹੈ ਨਾ ਇੱਕ ਤਰ੍ਹਾਂ ਦਾ ਬੈਂਕ 'ਚ, ਬੈਂਕ ਉਸ ਦਾ 10% ਰੱਖ ਕੇ, ਮਤਲਬ 9,000 ਰੱਖ ਕੇ 81,000 ਫਿਰ ਅੱਗੇ ਕਿਸੇ ਬੰਦੇ ਨੂੰ ਲੋਨ ਦੇ ਸਕਦੀ ਹੈ ਬੈਂਕ, ਠੀਕ ਹੈ। ਤਾਂ ਬੱਚੇ ਉਹੀ 1 ਲੱਖ ਰੁਪਈਆ 3 ਵਾਰੀ ਕਾਫੀ ਗੁਣਾ ਇਨਕਰੀਜ਼ ਹੋ ਗਿਆ। 1,90,000 ਦੇ ਵਿੱਚ ਤੁਸੀਂ 81,000 ਜੋੜ ਦਿਓ, 2,71,000 ਅਪਰੋਕਸੀਮੇਟ 2,71,000 ਬਣ ਜਾਊਗਾ। ਤਾਂ ਬੱਚੇ ਹਾਲਾਂਕਿ ਤੁਹਾਡੀ ਬੁੱਕ ਦੇ ਵਿੱਚ ਇਸ ਚੀਜ਼ ਨੂੰ ਸਮਝਾਇਆ ਹੋਇਆ ਬੜੇ ਅੱਛੇ ਵਰਡਿੰਗ ਲਿਖ ਕੇ, ਬਟ ਮੈਂ ਅੱਜ ਕੋਸ਼ਿਸ਼ ਕਰਦਾ ਹੈ ਕਿ ਮੈਂ ਲਾਈਨ ਟੂ ਲਾਈਨ ਨਾ ਜਾ ਕੇ ਕਾਫੀ ਹੱਦ ਤੱਕ ਤੁਹਾਨੂੰ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰਾਂ। ਤੁਸੀਂ ਟੇਬਲ ਦੇਖਣਾ ਹੈ, ਆਪਣੇ ਆਪ ਪੜ੍ਹਨ ਦੀ ਕੋਸ਼ਿਸ਼ ਕਰਨੀ ਹੈ ਕਿ ਕੀ ਕਹਿਣਾ ਚਾਹੁੰਦੀ ਹੈ ਇਹ ਬੁੱਕ, ਜਾਂ ਇਹਦੇ ਵਿੱਚ ਜੋ ਚੀਜ਼ਾਂ ਨੇ ਉਹ ਸਿਖਾਉਣਾ ਕੀ ਚਾਹੁੰਦੇ ਆ ਸਾਨੂੰ, ਠੀਕ ਹੈ।
ਤਾਂ ਪੁੱਤ ਕੁੱਲ ਮਿਲਾ ਕੇ ਅਸੀਂ ਹੁਣ ਗੱਲ ਕਰਦੇ ਹਾਂ ਕਿ ਕਮਰਸ਼ੀਅਲ ਬੈਂਕ ਸਪਲਾਈ ਮਨੀ ਦੀ ਇਨਕਰੀਜ਼ ਕਰਦੇ ਨੇ ਡਿਮਾਂਡ ਡਿਪੋਜ਼ਿਟ ਨੂੰ ਇਨਕਰੀਜ਼ ਕਰਕੇ। ਤੁਸੀਂ ਹਲਕੀ ਜਿਹੀ ਮੇਰੀ ਗੱਲ ਤਾਂ ਸਮਝੇ ਕਿ ਕਿਸੇ ਨੇ ਪੈਸਾ ਡਿਪੋਜ਼ਿਟ ਕਰਵਾਇਆ, ਲੋਨ ਕੋਈ ਲੈ ਗਿਆ, ਦੈਨ ਪੈਸਾ ਮਲਟੀਪਲਾਈ ਹੋ ਗਿਆ। ਲੋਨ ਲੈ ਗਿਆ ਮਤਲਬ ਕੈਸ਼ ਨਹੀਂ ਲੈ ਕੇ ਗਿਆ, ਜਸਟ ਕਾਗਜ਼ਾਂ ਦੇ ਵਿੱਚ ਉਸ ਕੋਲ ATM ਉਸਨੂੰ ਲੋਨ ਅਕਾਊਂਟ ਦੇਤਾ, ਔਰ ਜਿੱਥੇ ਵੀ ਉਹਨੇ ਪੇਮੈਂਟ ਕਰਨੀ ਹੈ ਉਹ ਵਿਦ ਦਾ ਹੈਲਪ ਆਫ ਚੈੱਕ ਪੇਮੈਂਟ ਕਰੇ ਜਾਂ ਆਨਲਾਈਨ ਪੇਮੈਂਟ ਕਰੇ। ਸਰ ਜੇ ਉਹਨੇ ਕੈਸ਼ ਕਰਨੀ ਹੋਵੇ ਉਹ ਕੈਸ਼ ਵਿਡਰੋ ਕਰਵਾ ਸਕਦਾ ਹੈ। ਇੱਕ ਬਹੁਤ ਬੜਾ ਸਿਸਟਮ ਹੈ ਜਿਹਦੇ ਵਿੱਚ ਜੇ ਕੋਈ ਇੱਕ ਅੱਧਾ ਬੰਦਾ ਲੋਨ ਦੇ ਪੈਸੇ ਲੈ ਕੇ ਉਹਨੂੰ ਕੈਸ਼ ਵੀ ਕਢਵਾ ਲਵੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਲੇਕਿਨ ਬੈਂਕ ਪ੍ਰੈਫਰ ਕਰਦਾ ਕਿ ਜਿਸ ਬੰਦੇ ਨੂੰ ਵੀ ਤੁਸੀਂ ਪੇਮੈਂਟ ਕਰਨੀ ਹੈ ਲੋਨ ਦੀ, ਉਸ ਬੰਦੇ ਨੂੰ ਤੁਸੀਂ ਬੈਂਕ ਰਾਹੀਂ ਹੀ ਪੇਮੈਂਟ ਕਰਨੀ ਹੈ, ਚੈੱਕ ਰਾਹੀਂ ਪੇਮੈਂਟ ਕਰਨੀ ਹੈ ਜਾਂ ਨੈਟ ਬੈਂਕਿੰਗ ਨਾਲ ਪੇਮੈਂਟ ਕਰਨੀ ਹੈ। ਕੈਸ਼ ਪੇਮੈਂਟ ਬੈਂਕ ਵਾਲਾ ਅਲਾਉ ਨਹੀਂ ਕਰਦਾ ਜੇ ਤੁਸੀਂ ਲੋਨ ਦੀ ਗੱਲ ਕਰਦੇ ਹੋ। ਹੁਣ ਬੱਚੇ, ਜਿਸ ਬੰਦੇ ਨੇ ਪਹਿਲੀ ਵਾਰ ਪੈਸਾ ਜਮ੍ਹਾਂ ਕਰਵਾਇਆ ਸੀ ਬੈਂਕ ਦੇ ਵਿੱਚ 1 ਲੱਖ ਰੁਪਏ, ਉਸਨੂੰ ਅਸੀਂ ਇੱਕ ਵਰਡ ਬੋਲਦੇ ਹਾਂ ਪ੍ਰਾਇਮਰੀ ਡਿਪੋਜ਼ਿਟ। ਉਸਨੂੰ ਅਸੀਂ ਬੋਲਦੇ ਹਾਂ ਪ੍ਰਾਇਮਰੀ ਡਿਪੋਜ਼ਿਟ। ਔਰ ਉਸ ਵਾਲੇ ਡਿਪੋਜ਼ਿਟ ਦੇ ਬੇਸ ਤੇ 1 2 3 ਰਾਊਂਡ ਹੁੰਦੇ ਨੇ। ਜਿਵੇਂ ਫਸਟ ਰਾਊਂਡ ਦੇ ਵਿੱਚ ਮੈਂ 90,000 ਲੋਨ ਦਿੱਤਾ, ਸੈਕਿੰਡ ਰਾਊਂਡ ਦੇ ਵਿੱਚ ਮੈਂ 81,000 ਰਾਊਂਡ ਦਿੱਤਾ ਲੋਨ ਦਿੱਤਾ। ਉਸ ਤੋਂ ਬਾਅਦ ਅਗਲੇ ਰਾਊਂਡ ਦੇ ਵਿੱਚ ਮੈਂ 72,900 ਕੁਛ ਰਾਊਂਡ ਦਊਂਗਾ, ਰਾਊਂਡ ਦੇ ਵਿੱਚ ਮੈਂ ਲੋਨ ਦਊਂਗਾ ਕਿਸੇ ਹੋਰ ਬੰਦੇ ਨੂੰ। ਤਾਂ ਬੱਚੇ ਤੁਹਾਡੀ ਬੁੱਕ ਦੇ ਵਿੱਚ ਵਿਦ ਦ ਹੈਲਪ ਆਫ ਇੱਕ ਟੇਬਲ ਦਿਖਾਇਆ ਹੋਇਆ, 3 ਰਾਊਂਡ ਦੱਸੇ ਹੋਏ ਨੇ, ਬਟ ਮੈਕਸਿਮਮ 10 ਰਾਊਂਡ ਹੋ ਸਕਦੇ ਨੇ। ਉਹ ਡਿਪੈਂਡ ਕਰਦਾ CRR ਤੇ। ਹਾਲੇ ਤੁਹਾਨੂੰ ਅਜੀਬ ਜਿਹੀਆਂ ਲੱਗਣਗੀਆਂ ਗੱਲਾਂ, ਲੇਕਿਨ ਕੋਈ ਗੱਲ ਨਹੀਂ, ਤੁਹਾਨੂੰ ਰਾਸਤਾ ਦੱਸ ਰਹੇ ਹਾਂ ਕਿ ਇਹ ਚੀਜ਼ਾਂ ਇੱਦਾਂ ਚੱਲਣਗੀਆਂ। ਫਿਲਹਾਲ ਦੀ ਘੜੀ ਅਸੀਂ ਇਹ ਗੱਲ ਕਰਦੇ ਹਾਂ ਕਿ ਜੋ ਬੰਦਾ ਲੋਨ ਲੈ ਗਿਆ, ਕੈਸ਼ ਨਹੀਂ ਲੈ ਕੇ ਗਿਆ ਲੋਨ, ਉਸ ਬੰਦੇ ਦਾ ਵੀ ਤਾਂ ਬੈਂਕ ਦੇ ਵਿੱਚ ਪੈਸਾ ਡਿਪੋਜ਼ਿਟ ਹੈ ਨਾ। ਉਸਨੂੰ ਅਸੀਂ ਬੋਲਦੇ ਹਾਂ ਸੈਕੰਡਰੀ ਡਿਪੋਜ਼ਿਟ। ਕੀ ਬੋਲਦੇ ਹਾਂ ਉਸਨੂੰ ਅਸੀਂ ਸੈਕੰਡਰੀ ਡਿਪੋਜ਼ਿਟ। ਹੈ ਦੋਨੋਂ ਡਿਮਾਂਡ ਡਿਪੋਜ਼ਿਟ ਦਾ ਪਾਰਟ। ਲੋਨ ਵਾਲਾ ਬੰਦਾ ਵੀ ਕਿਸੇ ਵੀ ਟਾਈਮ ਚੈੱਕ ਵਗੈਰਾ ਕਰਕੇ ਜਾਂ ਪੈਸੇ ਮੰਗ ਸਕਦਾ ਕਿਸੇ ਵੀ ਵੇ 'ਚ, ਪ੍ਰਾਇਮਰੀ ਡਿਪੋਜ਼ਿਟ ਵਾਲਾ ਬੰਦਾ ਵੀ ਕਿਸੇ ਵੀ ਵੇ 'ਚ ਪੈਸੇ ਮੰਗ ਸਕਦਾ। ਲੇਕਿਨ ਬੈਂਕਸ ਦੇ ਹਿਸਟਰੀ ਜਾਂ ਬੈਂਕਸ ਦੇ ਸਿਸਟਮ ਨੂੰ ਦੇਖਦੇ ਹੋਏ ਇਹ ਮਹਿਸੂਸ ਕੀਤਾ ਗਿਆ ਕਿ ਜਿੰਨੇ ਵੀ ਪੈਸੇ ਲੋਕ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਨੇ ਪੁੱਤ, ਉਹਦਾ 10% ਜਾਂ 12-15% ਹੀ ਲੋਕ ਵਿਡਰੋ ਕਰਵਾਉਂਦੇ ਨੇ। ਜੇ ਉਹ ਸਾਰੇ ਲੋਕ ਬੈਂਕ ਦੇ ਵਿੱਚ, ਚਾਹੇ ਉਹ ਸੈਕੰਡਰੀ ਡਿਪੋਜ਼ਿਟ ਵਾਲੇ ਮਤਲਬ ਲੋਨ ਵਾਲੇ ਬੰਦੇ ਜਾਂ ਬੱਚੇ ਪ੍ਰਾਇਮਰੀ ਡਿਪੋਜ਼ਿਟ ਵਾਲੇ ਬੰਦੇ ਜਿਨ੍ਹਾਂ ਨੇ ਫਸਟ ਟਾਈਮ ਪੈਸਾ ਬੈਂਕ 'ਚ ਡਿਪੋਜ਼ਿਟ ਕਰਵਾਇਆ, ਜੇ ਉਹ ਬੈਂਕ ਦੇ ਵਿੱਚੋਂ ਪੈਸੇ ਲੈਣ ਆ ਜਾਣ ਸਾਰੇ ਇੱਕੋ ਵਾਰ, ਤਾਂ ਬੈਂਕ ਫੇਲ ਹੋ ਸਕਦਾ ਹੈ। ਕਿਉਂਕਿ ਬੈਂਕ ਇੰਨੇ ਪੈਸੇ ਕਿੱਥੋਂ ਲੈ ਕੇ ਆਊਗਾ? ਬੈਂਕ ਆਪਣੇ ਕੋਲ ਵੀ ਇੰਨੇ ਪੈਸੇ ਨਹੀਂ ਰੱਖਦਾ। ਬੈਂਕ ਉਹਨਾਂ ਨੂੰ ਜਾਂ ਤਾਂ ਟਾਈਮ ਦੇ ਦੂਗਾ, ਐਕਚੁਅਲੀ ਵੈਸੇ ਬੰਦੇ ਆਉਂਦੇ ਹੀ ਨਹੀਂ ਹੈਗੇ, ਪਰ ਕਿਸੇ ਖਾਸ ਰੀਜ਼ਨ ਜਾਂ ਵਜ੍ਹਾ ਕਰਕੇ, ਜਿਵੇਂ ਪਿੱਛੇ ਜੇ ਅਫਵਾਹ ਉੱਠੀ ਸੀ ਬਹੁਤ ਜ਼ਿਆਦਾ ਕਿ ਬੈਂਕ ਬਰਬਾਦ ਹੋ ਸਕਦੇ ਨੇ, ਜਾਂ ਜਿਵੇਂ ਯੈਸ ਬੈਂਕ ਦੇ ਵਿੱਚ ਕਾਫੀ ਦਿੱਕਤ ਆਈ, ਤਾਂ ਉਸ ਤਰ੍ਹਾਂ ਥੋੜ੍ਹਾ ਜਿਹਾ ਕੁਛ ਲੋਕ ਇੱਦਾਂ ਫੀਲ ਕਰਦੇ ਨੇ ਕਿ ਜੇ ਇਸ ਤਰ੍ਹਾਂ ਦੀ ਕੋਈ ਰਿਊਮਰਸ ਅਫਵਾਹਾਂ ਫੈਲਦੀਆਂ ਨੇ ਤਾਂ ਲੋਕ ਬੈਂਕਾਂ 'ਚ ਜਾ ਕੇ ਆਪਣੇ ਪੈਸੇ ਕਢਵਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਬੈਂਕ ਵਾਲੇ ਉਸਨੂੰ ਝੱਲ ਨਹੀਂ ਸਕਣਗੇ ਜੇ ਇੱਦਾਂ ਹੋਣ ਲੱਗ ਪਿਆ। ਵੈਸੇ ਹੁੰਦਾ ਨਹੀਂ, ਪਰ ਜੇ ਹੋਣ ਲੱਗ ਜਾਵੇ ਤਾਂ ਬੈਂਕ ਉਹ ਫੇਲ ਹੋ ਜਾਂਦਾ ਜਾਂ ਹੋ ਸਕਦਾ। ਤਾਂ ਬੱਚੇ, ਪ੍ਰਾਇਮਰੀ ਡਿਪੋਜ਼ਿਟ ਤੁਸੀਂ ਸਮਝ ਗਏ ਕਿ ਹੁਣ ਅਸੀਂ ਸਮਝਦੇ ਹਾਂ ਮਨੀ ਕ੍ਰੀਏਸ਼ਨ ਨੂੰ ਸਟੈਪ ਬਾਏ ਸਟੈਪ। ਤੁਹਾਡੀ ਬੁੱਕ ਦੇ ਅਕੋਰਡਿੰਗ ਤੁਸੀਂ ਵੀ ਮੇਰੇ ਨਾਲ ਥੋੜ੍ਹਾ ਜਿਹਾ ਚੱਲਣਾ। ਹਾਲਾਂਕਿ ਮੈਂ ਦੇਸੀ ਲੈਂਗੁਏਜ ਦੇ ਵਿੱਚ ਤੁਹਾਨੂੰ ਸਮਝਾ ਚੁੱਕਿਆ ਚੀਜ਼ਾਂ, ਲੇਕਿਨ ਕਿਉਂਕਿ ਆਪਾਂ ਵਰਡ ਵੀ ਦੇਖਣੇ ਆ, ਸਾਰੇ ਸੈਂਟੈਂਸ ਬਿਲਡ ਕੁਆਲਿਟੀ ਵੀ ਦੇਖਣੀ ਹੈ, ਤਾਂ ਮਨੀ ਕ੍ਰੀਏਸ਼ਨ ਕਮਰਸ਼ੀਅਲ ਬੈਂਕ ਕਿਵੇਂ ਕਰਦੇ ਨੇ ਐਗਜ਼ੈਕਟਲੀ ਉਹਦੇ ਬਾਰੇ ਅਸੀਂ ਚਰਚਾ ਕਰਦੇ ਹਾਂ। ਬੈਂਕ ਦੇ ਵਿੱਚ ਜੋ ਬੰਦਾ ਪੈਸਾ ਜਮ੍ਹਾਂ ਕਰਵਾਉਂਦਾ ਹੈ ਉਹਨਾਂ ਨੂੰ ਅਸੀਂ ਪ੍ਰਾਇਮਰੀ ਡਿਪੋਜ਼ਿਟ ਕਹਿੰਦੇ ਹਾਂ। ਫਸਟ ਟਾਈਮ ਬੈਂਕ ਜੋ ਕੈਸ਼ ਰਿਸੀਵ ਕਰਦਾ ਹੈ, ਬੈਂਕ ਉਸ ਪੈਸੇ ਨੂੰ ਜੋ ਬੈਂਕ ਨੇ ਰਿਸੀਵ ਕੀਤਾ ਫਸਟ ਟਾਈਮ ਉਸਨੂੰ ਉਧਾਰ ਦੇ ਦਿੰਦਾ ਅੱਗੇ। ਔਰ ਬੱਚੇ, ਬੈਂਕ ਕਈ ਵਾਰ ਉਧਾਰ ਦੇ ਸਕਦਾ ਹੈ, ਠੀਕ ਹੈ, ਆਪਣੀ ਕੈਸ਼ ਰਿਜ਼ਰਵ ਤੋਂ ਕਈ ਗੁਣਾ ਵੱਧ ਉਧਾਰ। ਔਰ ਜਿਹੜਾ ਬੈਂਕ ਇਹ ਪੈਸਾ ਉਧਾਰ ਦਿੰਦਾ ਉਹ ਕੈਸ਼ ਦੀ ਫਾਰਮ 'ਚ ਨਹੀਂ ਦਿੰਦਾ, ਬਟ ਇਨ ਦਾ ਫਾਰਮ ਆਫ ਬੈਂਕ ਮਨੀ, ਜਿਸ ਨੂੰ ਅਸੀਂ ਕ੍ਰੈਡਿਟ ਐਂਟਰੀ ਬੋਲ ਦਿੰਦੇ ਹਾਂ। ਔਰ ਇਸ ਸੈਕੰਡਰੀ ਡਿਪੋਜ਼ਿਟ, ਕਿਉਂਕਿ ਲੋਨ ਵਾਲਾ ਪੈਸਾ ਸੈਕੰਡਰੀ ਡਿਪੋਜ਼ਿਟ, ਇਸ ਨੂੰ ਅਸੀਂ ਡੈਰੀਵੇਟਿਵ ਡਿਪੋਜ਼ਿਟ ਵੀ ਵਰਡ ਯੂਜ਼ ਕਰਦੇ ਹਾਂ। ਇਸ ਲਈ ਡੈਰੀਵੇਟਿਵ ਡਿਪੋਜ਼ਿਟ। ਤਾਂ ਬੱਚੇ, ਕ੍ਰੈਡਿਟ ਐਂਟਰੀ ਹੋ ਗਈ, ਬੋਰੋਵਰ ਮਤਲਬ ਉਧਾਰ लेने वाला व्यक्ति या बंदा जिसने उधार ले लिया। तो बोरोवर कैन इशू चैक अगेंस्ट क्रेडिट लोन। जिस बंदे ने उधार पैसा लिया उसके कोल ਤਾਂ ਸੈਕੰਡਰੀ ਡਿਪੋਜ਼ਿਟ ਹੈ। ਸੈਕੰਡਰੀ ਡਿਪੋਜ਼ਿਟ ਦੇ ਬੇਸ 'ਤੇ ਉਹ ਚੈੱਕ ਕੱਟ ਸਕਦਾ ਕਿਸੇ ਵੀ ਬੰਦੇ ਨੂੰ, ਔਰ ਉਹ ਚੈੱਕ ਇਕੋਨਮੀ ਦੇ ਵਿੱਚ, ਮਾਰਕੀਟ ਦੇ ਵਿੱਚ, ਦੇਸ਼ ਦੇ ਵਿੱਚ ਸਰਕੂਲੇਟ ਹੋਊਗਾ, ਘੁੰਮੂਗਾ ਵੀ ਮੈਂ ਪੈਸਾ ਪੈਸੇ ਦੀ ਤਰ੍ਹਾਂ ਹੀ ਸਰਕੂਲੇਟ ਹੋਊਗਾ ਮਨੀ ਦੇ ਤੌਰ 'ਤੇ, ਠੀਕ ਹੈ।
ਇਸ ਤਰ੍ਹਾਂ ਬੱਚੇ ਪ੍ਰਾਇਮਰੀ ਡਿਪੋਜ਼ਿਟ ਔਰ ਸੈਕੰਡਰੀ ਡਿਪੋਜ਼ਿਟ ਦੋਹਾਂ ਨੂੰ ਜੇ ਅਸੀਂ ਜੋੜ ਦਿੰਦੇ ਹਾਂ ਤਾਂ ਉਹ ਬਣ ਜਾਂਦਾ ਡਿਮਾਂਡ ਡਿਪੋਜ਼ਿਟ। ਠੀਕ ਹੈ, ਕਮਰਸ਼ੀਅਲ ਬੈਂਕਸ ਕੋਲ ਹੀ ਆਏ ਤਾਂ ਟੋਟਲ ਡਿਮਾਂਡ ਡਿਪੋਜ਼ਿਟਸ ਨੇ ਜਿਹੜੀਆਂ ਬੱਚਾ ਉਹ ਕਈ ਗੁਣਾ ਜ਼ਿਆਦਾ ਹੋ ਜਾਂਦੀਆਂ ਨੇ ਬੈਂਕ 'ਚ ਜਮ੍ਹਾਂ ਪੈਸੇ ਦੇ ਨਾਲੋਂ। ਠੀਕ ਹੈ, ਉਹਦੇ ਲਈ ਇੱਕ ਫਾਰਮੂਲਾ ਵੀ ਹੈ ਤੁਹਾਡੇ ਕੋਲ, ਤੁਸੀਂ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਬੈਂਕ ਜਿੰਨਾ, ਦੇਖੋ ਬੱਚੇ ਤੁਸੀਂ ਕਦੇ ਇਹ ਚੀਜ਼ ਨੋਟ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਇੱਕ ਬੈਂਕ ਇੱਕ ਚੈੱਕ ਕੱਟ ਦਿੰਦਾ ਹੈ ਔਰ ਜਾਂ ਤੁਸੀਂ ਇਹ ਕਹੋ ਵੀ ਬੈਂਕ ਚੈੱਕ ਕੱਟਣ ਤੋਂ ਬਾਅਦ ਵਾਅਦਾ ਹੁੰਦਾ ਬੈਂਕ ਦਾ ਕਿ ਮੈਂ ਇਸ ਚੈੱਕ ਦੇ ਪ੍ਰਤੀ ਜੇ ਤੁਸੀਂ ਪੇਸ਼ ਕਰੋਗੇ ਮੈਂ ਪੇਮੈਂਟ ਕਰਨ ਲਈ ਰੈਡੀ ਹਾਂ। ਕੋਈ ਹੋਰ ਬੈਂਕ ਦੇ ਵਿੱਚ ਜਾ ਕੇ ਅਸੀਂ ਚੈੱਕ ਲੈਂਦੇ ਹਾਂ, ਕਿਸੇ ਹੋਰ ਬੈਂਕ ਦੇ ਬੰਦੇ ਨੂੰ ਉਹ ਚੈੱਕ ਦਿੰਦੇ ਹਾਂ ਤਾਂ ਉਹਦੇ ਅਕਾਊਂਟ 'ਚੋਂ ਪੈਸੇ ਜਾ ਕੇ ਡਿਪੋਜ਼ਿਟ ਹੋ ਜਾਂਦੇ ਨੇ, ਤਾਂ ਬੈਂਕ ਦਾ ਬੈਂਕ 'ਤੇ ਟਰਸਟ ਹੁੰਦਾ। ਚਲੋ ਟਰਸਟ ਦੀ ਇੱਕ ਹੋਰ ਗੱਲ ਇਹ ਕਰਦੇ ਹਾਂ ਵੀ ਤੁਹਾਨੇ ਕਦੇ ਇਹ ਚੀਜ਼ ਸੋਚੀ ਨੋਟ ਕੀਤੀ ਕਿ ਤੁਹਾਡੇ ਪੈਸੇ ਡਿਪੋਜ਼ਿਟ ਤਾਂ ਕਿਸੇ ਹੋਰ ਬੈਂਕ 'ਚ ਹੁੰਦੇ ਨੇ, ਤੁਸੀਂ ਕਿਸੇ ਵੀ ਬੈਂਕ ਦੇ ATM 'ਚ ਜਾ ਕੇ ਪੈਸੇ ਕਢਵਾ ਲੈਂਦੇ ਹੋ। ਇਹਦੇ ਪਿੱਛੇ ਕੀ ਚੱਲਦਾ? ਇਹਦੇ ਪਿੱਛੇ ਬੱਚੇ ਇੱਕ ਸੇਫਟੀ ਗਾਰੰਟੀ ਚੱਲਦੀ ਹੈ। ਉਹ ਗਾਰੰਟੀ ਜਾਂ ਸੇਫਟੀ RBI ਦਿੰਦਾ। RBI ਕਿਉਂ ਦਿੰਦਾ? ਕਿਉਂਕਿ ਹਰ ਇੱਕ ਕਮਰਸ਼ੀਅਲ ਬੈਂਕ ਹੈ ਜਿਹੜਾ ਉਸ ਦੇ ਕੁਝ ਪੈਸੇ ਜਿਸ ਨੂੰ CRR ਬੋਲਦੇ ਆ ਉਹ RBI ਦੇ ਕੋਲ ਪਏ ਹੁੰਦੇ ਨੇ। ਤਾਂ ਮਤਲਬ ਜੇ ਇੱਕ ਬੈਂਕ ਦੇ ਵਿੱਚੋਂ ਮੈਂ ਪੈਸੇ ਕਢਵਾ ਲਏ, ਮਤਲਬ ਮੈਂ ਯੈਸ ਬੈਂਕ ਦੇ ATM 'ਚੋਂ ਪੈਸੇ ਕਢਵਾ ਲਏ, ਮੇਰਾ ਬੈਂਕ ਹੈਗਾ ਸਟੇਟ ਬੈਂਕ ਆਫ ਇੰਡੀਆ। ਹੁਣ ਬੱਚੇ ਜੇ ਮੈਂ ਯੈਸ ਬੈਂਕ 'ਚੋਂ ਪੈਸੇ ਕਢਵਾ ਲਏ ਤਾਂ ਯੈਸ ਬੈਂਕ SBI ਤੋਂ ਪੈਸੇ ਲੈ ਲੂਗਾ ਨਾ, ਇਹ ਕਹਿ ਕੇ ਵੀ ਤੁਹਾਡਾ SBI ਦਾ ਗ੍ਰਾਹਕ ਹੈ ਜਿਹੜਾ ਉਹ ਮੇਰੇ ATM 'ਚੋਂ ਪੈਸੇ ਕੱਢ ਕੇ ਲੈ ਗਿਆ, ਦੇ ਦਿਓ। ਫੋਰ ਐਗਜ਼ਾਮਪਲ SBI ਬੈਂਕ ਇਸ ਗੱਲ ਤੋਂ ਮੁੱਕਰ ਤਾਂ ਸਕਦਾ ਨਹੀਂ, ਤਾਂ ਯੈਸ ਬੈਂਕ ਕਿਹਦੇ ਕੋਲ ਜਾਊਗਾ? ਯੈਸ ਬੈਂਕ RBI ਕੋਲ ਜਾਊਗਾ ਔਰ ਉਹਨੂੰ ਦੱਸੂਗਾ ਵੀ ਇਸ ਤਰ੍ਹਾਂ ਦੀ ਹਾਲਾਤ ਨੇ। ਔਰ RBI ਦੀ ਗਰਦਨ ਜਾਂ RBI ਦੇ ਕੁਝ ਪੈਸੇ RBI ਦੇ ਕੋਲ SBI ਦੇ ਕੁਛ ਨਾ ਕੁਛ ਪੈਸੇ ਡਿਪੋਜ਼ਿਟ ਹੁੰਦੇ ਹੀ ਹੈ CRR ਦੇ, ਤਾਂ RBI ਕਹੂਗਾ SBI ਇਸ ਤਰ੍ਹਾਂ ਨਹੀਂ ਕਰਨਾ, ਜੇ ਕੋਈ ਗਲਤ ਕੰਮ ਵੈਸੇ ਤਾਂ ਕਰਦਾ ਨਹੀਂ, ਮੰਨ ਲਓ ਵੀ ਜੇ ਕਰੇ ਤਾਂ ਇੱਕ ਤਰ੍ਹਾਂ ਦੀ ਉਹ ਪਾਵਰ RBI ਨੇ ਰੱਖੀ ਹੋਈ ਆਪਣੇ ਕੋਲ ਕਿ ਮੇਰੇ ਕੋਲ ਪੈਸੇ ਡਿਪੋਜ਼ਿਟ ਕਰਵਾਓ CRR ਦੇ ਨਾਮ 'ਤੇ। ਤਾਂ ਇਹ ਸਾਰਾ ਸਿਸਟਮ ਚੱਲਦਾ ਹੈ। ਇਹ ਆਪਾਂ RBI ਦੇ ਕੰਮਾਂ ਦੇ ਵਿੱਚ ਵੀ ਅੱਗੇ ਪੜ੍ਹਾਂਗੇ ਹਾਲਾਂਕਿ। ਤਾਂ ਟੋਟਲ ਡਿਮਾਂਡ ਡਿਪੋਜ਼ਿਟ ਦੀ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਬੈਂਕਾਂ ਦੇ ਵਿੱਚ ਪੈਸਾ ਜਮ੍ਹਾਂ ਹੈ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਬੈਂਕ ਲੋਨ ਦੇ ਦਿੰਦਾ ਹੈ, ਕਿਉਂਕਿ ਕਮਰਸ਼ੀਅਲ ਬੈਂਕ ਨੇ ਨੋਟ ਕੀਤਾ ਕਿ ਜਿੰਨੇ ਪੈਸੇ ਮੇਰੇ ਕੋਲ ਡਿਪੋਜ਼ਿਟ ਹੁੰਦੇ ਨੇ ਉਸ ਦਾ ਕੁਝ % ਹੀ ਲੋਕ ਮੇਰੇ ਕੋਲੋਂ ਵਿਡਰਾ ਕਰਵਾਉਣ ਆਉਂਦੇ ਨੇ ਔਰ ਸਾਰੇ ਬੰਦੇ ਇੱਕੋ ਟਾਈਮ ਸਾਰੇ ਪੈਸੇ ਵਿਡਰੋ ਨਾ ਕਰ ਸਕਦੇ ਨੇ, ਨਾ ਕਰਨਗੇ। ਜੇ ਕਰਜਨ ਇੱਕ ਵੱਖਰਾ ਇਸ਼ੂ ਹੈ, ਇੱਕ ਇਮੈਜੀਨੇਸ਼ਨ ਹੈ, ਬਟ ਨੋਰਮਲੀ ਨਹੀਂ ਕਰਦੇ। ਹਾਂ, ਕਿਸੇ ਇੱਕ ਅੱਧੇ ਬੈਂਕ ਨਾਲ ਇੱਦਾਂ ਹੋ ਜਾਏ ਕਿ ਉਹ ਬੈਂਕ ਦੀ ਮਾਰਕੀਟ ਦੇ ਵਿੱਚ ਇਮੇਜ ਖਰਾਬ ਹੋ ਜਾਵੇ ਕਿਸੇ ਵਜ੍ਹਾ ਨਾਲ, ਉਹ ਇੱਕ ਵੱਖਰਾ ਇਸ਼ੂ ਹੈ, ਐਕਸੈਪਸ਼ਨ ਹੈ, ਉਹ ਅਪਵਾਦ ਹੈ ਇਸ ਚੀਜ਼ ਦਾ। ਅਦਰਵਾਈਜ਼ ਨੋਰਮਲੀ ਇੱਦਾਂ ਨਹੀਂ ਹੈਪਨ ਹੁੰਦਾ। ਔਰ ਜੇ ਬੱਚੇ ਬੈਂਕਸ ਨੂੰ ਐਕਸਪੀਰੀਅੰਸ ਹੈ ਫੋਰ ਐਗਜ਼ਾਮਪਲ ਕਿ 10% ਹੀ ਲੋਕ ਮੇਰੇ ਕੋਲੋਂ ਆ ਕੇ ਪੈਸਾ ਵਿਡਰੋ ਕਰਵਾਉਂਦੇ ਨੇ ਡਿਮਾਂਡ ਡਿਪੋਜ਼ਿਟ ਦਾ, ਤਾਂ ਬੈਂਕ ਨੂੰ ਸਿਰਫ 10% ਪੈਸਾ ਹੀ ਆਪਣੇ ਕੋਲ ਕੈਸ਼ ਰਿਜ਼ਰਵ 'ਚ ਰੱਖਣਾ ਪਊਗਾ ਕਿਉਂਕਿ ਲੋਕ ਆ ਕੇ ਵਿਡਰੋ ਕਰਵਾ ਲੈਂਦੇ ਆ। ਤਾਂ ਬੱਚੇ ਜਿੰਨਾ ਵੀ ਡਿਮਾਂਡ ਡਿਪੋਜ਼ਿਟ ਹੁੰਦਾ ਉਹ ਮਨੀ ਦੀ ਸਪਲਾਈ ਦੇ ਤੌਰ 'ਤੇ ਕੰਮ ਕਰਦਾ, ਉਸੇ ਤਰ੍ਹਾਂ ਕੰਮ ਕਰਦਾ ਇਕੋਨਮੀ 'ਚ ਇਹ ਪੈਸਾ ਜਿਵੇਂ ਲੋਕਾਂ ਕੋਲ ਕੈਸ਼ ਹੁੰਦਾ, ਬਟ ਇਹ ਕੈਸ਼ ਦੀ ਫਾਰਮ 'ਚ ਨਹੀਂ ਹੁੰਦਾ। ਇਹ ਕ੍ਰੈਡਿਟ ਮਨੀ, ਬੈਂਕ ਮਨੀ, ਨੈਟ ਬੈਂਕਿੰਗ ਵਾਲੀ ਮਨੀ, ਕਿਵੇਂ ਮਰਜ਼ੀ ਤੁਸੀਂ ਬੋਲ ਲਓ, ਚੈੱਕ ਮਨੀ ਬੋਲ ਲਓ, ਇਹ ਉਸ ਤਰ੍ਹਾਂ ਕੰਮ ਕਰਦਾ ਹੈ। ਪੈਸਾ ਤਾਂ ਪੈਸਾ ਹੈ। ਹੁਣ ਜ਼ਰੂਰੀ ਥੋੜ੍ਹੀ ਹੈ ਵੀ ਜਿਹਨੇ ਨੇ ਲੋਕਾਂ ਨੇ ਲੋਨ ਲਿਆ ਉਹਨੇ ਜਿੱਥੇ ਇੱਥੇ ਪੇਮੈਂਟ ਕਰੀ ਉਹਨਾਂ ਨੇ ਚੈੱਕ ਨਾਲ ਪੇਮੈਂਟ ਕਰਤੀ ਔਰ ਉਹ ਵੀ ਅੱਗੇ ਚੈੱਕ ਨਾਲ ਪੇਮੈਂਟ ਕਰ ਸਕਦੇ ਨੇ ਨਾ। ਹਾਂ, ਕਿਸੇ ਨੇ ਕੈਸ਼ ਵਿਡਰੋ ਕਰਵਾਉਣਾ ਉਹਦਾ ਇੱਕ ਵੱਖਰਾ ਇਸ਼ੂ ਹੈ, ਉਹਨੂੰ ਕੈਸ਼ ਵਿਡਰੋ ਕਰਨ ਤੋਂ ਕੋਈ ਮਨਾ ਨਹੀਂ ਕਰ ਰਿਹਾ ਹੈਗਾ। ਲੇਕਿਨ ਇਹ ਸਿਸਟਮ ਇੰਨਾ ਬੜਾ ਹੈ, ਇਹ 'ਚ ਜਿਹੜੇ ਲੋਕਾਂ ਦਾ ਵਿਹਲਾ ਪੈਸਾ ਮਾਰਕੀਟ 'ਚ ਪਿਆ ਹੁੰਦਾ ਹੈ, ਜਿਨ੍ਹਾਂ ਨੂੰ ਪੈਸਾ ਬੈਂਕਾਂ ਦੇ ਵਿੱਚ ਵਿਹਲਾ ਪਿਆ ਹੁੰਦਾ, ਇਹਨਾਂ ਨੂੰ ਚਾਹੀਦਾ ਨਹੀਂ ਹੁੰਦਾ ਪੈਸਾ, ਉਹਦੇ ਹੈਲਪ ਨਾਲ ਕੋਈ ਬੰਦੇ ਨੇ ਵਿਡਰੋ ਵੀ ਕਰਵਾ ਲਿਆ ਪੈਸਾ ਬਾਹਰ ਬੈਂਕ ਮਨੀ ਤੋਂ, ਚੈੱਕ ਮਨੀ ਤੋਂ, ਤਾਂ ਕੋਈ ਚੱਕਰ ਨਹੀਂ ਹੈਗਾ। ਠੀਕ ਹੈ, ਤਾਂ ਸਿੱਧੀ ਜਿਹੀ ਗੱਲ ਹੈ ਵੀ ਜੇ ਮੈਂ ਅੱਜ ਕਿਸੇ ਬੰਦੇ ਨੂੰ ਮੈਂ ਫੋਰ ਐਗਜ਼ਾਮਪਲ ਕੋਈ ਸ਼ਾਪਿੰਗ ਕਰਦਾ ਐਮਾਜ਼ੋਨ 'ਤੇ, ਮੈਂ 2 ਲੱਖ ਰੁਪਈਆ ਕੋਈ ਪੇਮੈਂਟ ਕਰਦਾ ਤਾਂ ਐਕਚੁਅਲੀ ਦੇ ਵਿੱਚ ਕੈਸ਼ ਤਾਂ ਗਿਆ ਹੀ ਨਹੀਂ, ਕਿ ਜਸਟ ਇੱਕ ਐਂਟਰੀ ਹੈ, ਜਸਟ ਐਂਟਰੀ ਗਈ। ਉਹ ਐਂਟਰੀ ਇਜ਼ ਏ ਮਨੀ, ਉਹ ਸਪਲਾਈ ਆਫ ਮਨੀ ਹੈ। ਐਕਚੁਅਲੀ ਦੇ ਵਿੱਚ ਕੈਸ਼ ਤਾਂ ਮੂਵ ਨਹੀਂ ਕਰਿਆ। ਹਾਂ, ਜਿਹੜਾ ਕੈਸ਼ ਫੋਰ ਐਗਜ਼ਾਮਪਲ 1 ਲੱਖ 2 ਲੱਖ ਜਾਂ 10 ਲੱਖ ਮੇਰੇ ਘਰ ਦੇ ਵਿੱਚ ਪਿਆ, ਉਹ ਕੈਸ਼ 'ਚ ਬੈਂਕ 'ਚ ਹੀ ਨਹੀਂ ਗਿਆ ਤਾਂ ਉਸ ਦੀ ਕ੍ਰੈਡਿਟ ਕ੍ਰੀਏਸ਼ਨ ਨਹੀਂ ਹੋ ਸਕਦੀ, ਉਸ ਪੈਸੇ ਦਾ ਪੈਸਾ ਨਹੀਂ ਬਣਾਇਆ ਜਾ ਸਕਦਾ। ਪੈਸਾ ਬਣਾਉਣਾ ਉਰੇ ਕਮਾਈ ਦੀ ਗੱਲ ਨਹੀਂ ਕਰਦਾ ਮੈਂ, ਉਰੇ ਪੈਸਾ ਮੈਂ ਵਰਤਣ ਦੀ ਗੱਲ ਕਰਦਾ ਕਿ ਵਰਤਿਆ ਜਾ ਸਕਦਾ ਹੈ।
ਵਰਤਣਾ ਮਤਲਬ ਉਹਨੂੰ ਵਧਾ ਦੇਣਾ। ਜਿਵੇਂ ਕਿ ਤੁਸੀਂ ਬੈਂਕ 'ਚ ਡਿਪੋਜ਼ਿਟ ਕਰਵਾਇਆ ਲੱਖ ਰੁਪਈਆ, ਲੇਕਿਨ ਬੈਂਕ ਨੇ ਉਹੀ ਲੱਖ 'ਚੋਂ 90,000 ਲੋਨ ਦਿੱਤਾ, 1,90,000 ਬਣਾਤਾ। ਹਾਲਾਂਕਿ ਇਹ CRR 'ਤੇ ਡਿਪੈਂਡ ਕਰਦਾ ਹੈ। ਅੱਗੇ ਜਾ ਕੇ ਮੈਂ ਤੁਹਾਨੂੰ ਇੱਕ ਫਾਰਮੂਲਾ ਦੱਸਦਾ ਕਿ ਜੇ 10% CRR ਹੋਵੇ, ਠੀਕ ਹੈ, ਤਾਂ ਬੈਂਕ 10 ਗੁਣਾ, ਮਤਲਬ ਨੋਰਮਲੀ ਬੈਂਕ 9 ਗੁਣਾ ਪੈਸਾ ਮਲਟੀਪਲਾਈ ਕਰ ਦਿੰਦਾ ਹੁੰਦਾ, ਮਤਲਬ 9 ਗੁਣਾ ਵਧਾ ਦਿੰਦਾ ਹੁੰਦਾ ਪੈਸੇ ਨੂੰ ਹਵਾ 'ਚ ਹੀ, ਬੈਂਕ ਮਨੀ ਕ੍ਰੈਡਿਟ ਮਨੀ ਕਹਿ ਕੇ। ਜਿੰਨਾ ਵੀ ਡਿਮਾਂਡ ਡਿਪੋਜ਼ਿਟ ਹੈ ਬੱਚੇ, ਉਹ ਮਨੀ ਸਪਲਾਈ ਦੇ ਤੌਰ 'ਤੇ ਕੰਮ ਕਰਦਾ। ਉਹ ਆਪਾਂ ਗੱਲ ਕਰ ਲਈ ਡਿਮਾਂਡ ਡਿਪੋਜ਼ਿਟ ਜਿਹੜਾ ਹੈਗਾ ਉਹਨੂੰ ਅਸੀਂ ਮਨੀ ਸਪਲਾਈ ਕਹਿੰਦੇ ਹਾਂ, ਔਰ ਇਹਨੂੰ ਬੈਂਕ ਮਨੀ ਕਹਿੰਦੇ ਹਾਂ। ਇਹੀ ਮਨੀ ਬੈਂਕ ਕ੍ਰੀਏਟ ਕਰਦਾ, ਇਹਨੂੰ ਸਰਕੂਲੇਟ ਕਰਦੇ ਹਾਂ ਸਿਸਟਮ ਦੇ ਵਿੱਚ, ਨਾਟ ਇਨ ਦਾ ਫਾਰਮ ਆਫ ਕੈਸ਼। ਕੈਸ਼ ਦੀ ਫਾਰਮ 'ਚ ਨਹੀਂ ਅਸੀਂ ਇਸ ਨੂੰ ਘੁਮਾਉਂਦੇ, ਸਰਕੂਲੇਟ ਕਰਦੇ, ਬਲਕਿ ਅਸੀਂ ਚੈੱਕਸ ਵਗੈਰਾ ਦੀ ਫਾਰਮ 'ਚ ਇਹਨੂੰ ਇਸ਼ੂ ਕਰਦੇ ਹਾਂ, ਠੀਕ ਹੈ, ਜਿਹੜੇ ਡਿਮਾਂਡ ਡਿਪੋਜ਼ਿਟਸ ਦੇ ਹੋਲਡਰਸ ਨੇ। ਦੇਖੋ ਬੱਚੇ, ਇੱਕ ਇਲਸਟ੍ਰੇਸ਼ਨ ਦਿੱਤੀ ਹੋਈ ਹੈ। ਮੈਂ ਨਹੀਂ ਤੁਹਾਨੂੰ ਇਲਸਟ੍ਰੇਸ਼ਨ ਜ਼ਿਆਦਾ ਨਹੀਂ ਮੈਂ ਡੀਪ 'ਚ ਜਾਂਦਾ, ਬਟ ਤੁਹਾਨੂੰ ਇਲਸਟ੍ਰੇਸ਼ਨ ਬਾਰੇ ਮੈਂ ਦੱਸ ਚੁੱਕਿਆ ਸਾਰਾ ਕਿ ਫੋਰ ਐਗਜ਼ਾਮਪਲ ਇੱਕ ਬੈਂਕ ਹੀ ਹੈ ਸਿਸਟਮ 'ਚ, ਤਾਂ ਇੱਕ ਬੈਂਕ ਦੇ ਵਿੱਚ 1000 ਰੁਪਈਆ ਕਿਸੇ ਬੰਦੇ ਨੇ ਫਸਟ ਡਿਪੋਜ਼ਿਟ ਕਰਵਾਇਆ, ਉਸ ਬੈਂਕ ਨੇ 10% ਫੋਰ ਐਗਜ਼ਾਮਪਲ ਮੰਨ ਕੇ ਚੱਲਦੇ ਹਾਂ 10% CRR ਕੈਸ਼ ਰਿਜ਼ਰਵ ਰੇਸ਼ੋ, ਤਾਂ 10% ਬੈਂਕ ਨੇ ਪੈਸਾ ਰੱਖਿਆ 100 ਰੁਪਈਆ ਆਪਣੇ ਕੋਲ, ਔਰ 900 ਰੁਪਈਆ ਲੋਨ ਦੇਤਾ। ਔਰ ਜਿਸ ਵਿਅਕਤੀ ਨੂੰ 900 ਰੁਪਏ ਦਾ ਲੋਨ ਦਿੱਤਾ ਬੈਂਕ ਨੇ, ਉਸਨੂੰ ਕੈਸ਼ ਨਹੀਂ ਪਕੜਾਇਆ ਬੈਂਕ ਨੇ। ਮੰਨ ਲਓ ਉਹ 900 ਰੁਪਈਆ ਕ੍ਰੈਡਿਟ ਮਨੀ ਦੇਤਾ ਬੈਂਕ ਨੇ, ਹੁਣ ਉਹ ਵੀ ਤਾਂ ਪੈਸਾ ਬੈਂਕ 'ਚ ਜਮ੍ਹਾਂ ਹੈ, ਕਿਉਂਕਿ ਬੈਂਕ ਇੱਕ ਹੈ। ਹੁਣ ਉਸ 900 ਦਾ 10% ਬੈਂਕ ਨੇ ਫਿਰ ਆਪਣੇ ਕੋਲ ਰੱਖ ਲਿਆ, ਮਤਲਬ 90, ਔਰ 810 ਰੁਪਏ ਬੈਂਕ ਨੇ ਫਿਰ ਲੋਨ ਦੇਤਾ। ਬੱਚੇ ਰਾਊਂਡ ਨੰਬਰ 2 ਹੈ, ਬੈਂਕ ਨੇ 90 ਰੁਪਏ ਰੱਖ ਕੇ 810 ਨੂੰ ਲੋਨ ਦੇ, 810 ਰੁਪਇਆ ਫਿਰ ਡਿਪੋਜ਼ਿਟ ਹੋ ਗਿਆ ਬੈਂਕ 'ਚ, ਕਿਉਂਕਿ 810 ਡਿਪੋਜ਼ਿਟ ਹੋਣਾ ਹੀ ਹੈ। ਜਿਸ ਨੂੰ ਵੀ ਲੋਨ ਦਿੱਤਾ ਉਸਨੇ, ਕਿਉਂਕਿ ਕੈਸ਼ ਤਾਂ ਦੇਣਾ ਨਹੀਂ ਕਿਸੇ ਨੂੰ, ਆਪਣੇ ਅਕਾਊਂਟ 'ਚ ਹੀ ਹੈ, ਤਾਂ 1000 ਕਿਸੇ ਨੇ ਡਿਪੋਜ਼ਿਟ ਕਰਵਾਇਆ, ਦੂਸਰੇ ਬੰਦੇ ਨੂੰ ਜਦ ਲੋਨ ਦਿੱਤਾ ਉਹਦਾ ਦੂਸਰਾ ਅਕਾਊਂਟ ਖੋਲਤਾ 900 ਰੁਪਏ ਨਾਲ, ਔਰ ਜਿਸ ਨੂੰ 900 ਦਿੱਤਾ ਅਸੀਂ ਅਕਾਊਂਟ ਖੋਲ ਕੇ, ਇੱਕ ਤਰ੍ਹਾਂ ਦਾ ਉਹ ਵੀ ਬੈਂਕ 'ਚ ਡਿਪੋਜ਼ਿਟ ਹੀ ਬੋਲੂਗਾ ਨਾ ਸਰ। ਹਾਂਜੀ, ਤਾਂ 810 ਰੁਪਏ ਫਿਰ ਕਿਸੇ ਨੂੰ ਲੋਨ ਦਿੱਤਾ, 10% ਰੱਖ ਕੇ 90 ਰੁਪਏ ਰੱਖ ਲਏ। 810 ਜਿਸ ਬੰਦੇ ਨੂੰ ਲੋਨ ਦਿੱਤਾ ਉਸ ਬੰਦੇ ਦਾ ਵੀ ਤਾਂ ਅਕਾਊਂਟ ਓਪਨ ਹੋ ਗਿਆ, ਉਹ ਵੀ ਤਾਂ ਫਿਰ ਇੱਕ ਤਰ੍ਹਾਂ ਦਾ ਬੈਂਕ 'ਚ ਪੈਸਾ ਡਿਪੋਜ਼ਿਟ ਹੀ ਹੋ ਗਿਆ ਨਾ। ਹੁਣ ਜੇ ਬੈਂਕ 'ਚ ਬੱਚੇ ਪੈਸਾ ਡਿਪੋਜ਼ਿਟ ਹੋ ਗਿਆ ਤਾਂ ਉਹਦਾ ਫਿਰ 10% 81 ਰੁਪਏ ਰੱਖ ਕੇ 729 ਰੁਪਏ ਫਿਰ ਕਿਸੇ ਨੂੰ ਲੋਨ ਦੇਤਾ। ਤਾਂ ਇੱਦਾਂ ਕਰਦੇ ਕਰਦੇ ਫਸਟ ਰਾਊਂਡ, ਸੈਕਿੰਡ ਰਾਊਂਡ, ਥਰਡ ਰਾਊਂਡ, 10 ਰਾਊਂਡ ਹੋ ਸਕਦੇ ਆ ਆਪਣੇ ਕੋਲ, ਔਰ ਟੋਟਲ ਬੈਂਕ ਦੇ ਵਿੱਚ 10,000 ਰੁਪਈਆ ਡਿਪੋਜ਼ਿਟ ਹੋ ਗਿਆ ਫੋਰ ਐਗਜ਼ਾਮਪਲ। ਉਦੋਂ ਤੱਕ ਇਹ ਚੱਲਦਾ ਰਹੂਗਾ ਜਦ ਤੱਕ ਬੈਂਕ 'ਚ 10,000 ਡਿਪੋਜ਼ਿਟ ਨਹੀਂ ਹੋ ਜਾਂਦਾ, ਠੀਕ ਹੈ। ਜ਼ਰੂਰੀ ਨਹੀਂ ਵੀ ਰਾਊਂਡ 10 ਹੀ ਹੋਣ, ਵੱਧ ਵੀ ਹੋ ਸਕਦੇ ਨੇ, ਵੀ ਉਦੋਂ ਤੱਕ ਚੱਲਦਾ ਰਹੂਗਾ ਜਦ ਤੱਕ 10,000 ਬੈਂਕ ਦੇ ਵਿੱਚ ਡਿਪੋਜ਼ਿਟ ਨਹੀਂ ਹੋ ਜਾਂਦਾ, ਕਿਉਂਕਿ ਮੈਨੂੰ ਲਾਸਟ ਵਾਲਾ ਕੈਸ਼ ਰਿਜ਼ਰਵ ਹੈ ਜਿਹੜਾ ਉਹ 1000 ਪੂਰਾ ਕਰਨਾ ਹੈ, ਕਿਉਂਕਿ 1000 ਹੀ ਮੇਰੇ ਕੋਲ ਕੈਸ਼ ਹੈ, ਔਰ 1000 ਹੀ ਜੇ ਮੈਂ ਕੈਸ਼ ਰੱਖਣਾ ਚਾਹੁੰਦਾ ਦੈਨ ਆਈ ਕੈਨ ਪਲੇ ਰਾਊਂਡ। ਰਾਊਂਡ ਪਲੇ ਕਰਨ ਦਾ ਮਤਲਬ ਹੈ ਮੈਂ ਇੰਨੀ ਵਾਰੀ ਲੋਨ ਦੇ ਸਕਦਾ, ਇੰਨੇ ਬੰਦਿਆਂ ਨੂੰ ਲੋਨ ਦੇ ਸਕਦਾ। ਮੇਰੇ ਕੋਲ ਤਾਂ 1000 ਹੈ ਬੈਂਕ 'ਚ, 1000 ਹੀ ਰਹਿਣਾ ਕੈਸ਼ ਰਿਜ਼ਰਵ ਵਾਲਾ, ਲੋਨ ਮੈਂ ਇੰਨੀ ਵਾਰੀ ਦੇ ਸਕਦਾ, ਔਰ ਵੱਧ ਤੋਂ ਵੱਧ ਮੈਂ ਲੋਨ 9000 ਦੇ ਸਕਦਾ, ਮਤਲਬ ਟੋਟਲ 9000 ਬਣ ਜਾਊਗਾ, ਠੀਕ ਹੈ। ਤਾਂ ਮੈਂ ਬਾਰ ਲੋਨ दे जाऊंगा और राउंड बनाई जाऊंगा और मनी क्रिएट करी जाऊंगा। इट इज़ ए क्रेडिट क्रिएशन ऑफ मनी। हालांकि बच्चे जे तुम पढ़ोगे ध्यान नाल, ਇਹਦੇ नीचे 2 बड़िया लाइनां लिखियां हुई 3 बल्कि, ਤਾਂ ਬੈਂਕ 'ਚ ਫਸਟ ਟਾਈਮ 1000 ਡਿਪੋਜ਼ਿਟ ਹੋਇਆ, 1000 ਦੇ ਵਿੱਚੋਂ 100 ਰੱਖਿਆ। ਉਹੀ ਗੱਲਾਂ ਜਿਹੜੀਆਂ ਮੈਂ ਬੋਲ ਕੇ ਦੱਸੀਆਂ ਤੁਹਾਨੂੰ, ਉਹੀ ਇਹਨਾਂ ਨੇ ਲਿਖ ਰੱਖੀਆਂ, ਕੋਈ ਨਵੀਂ ਚੀਜ਼ ਨਹੀਂ ਲਿਖੀ ਹੋਈ। ਤਾਂ ਕੁੱਲ ਮਿਲਾ ਕੇ ਇੱਕ ਛੋਟਾ ਜਿਹਾ ਫਾਰਮੂਲਾ ਤੁਹਾਨੂੰ ਯਾਦ ਕਰਨਾ ਵੀ ਜੇ CRR 10% ਹੈ ਤਾਂ ਡਿਮਾਂਡ ਡਿਪੋਜ਼ਿਟ ਮਤਲਬ ਮੈਂ ਡਿਮਾਂਡ ਕਰਦਾ ਕਿਸ ਚੀਜ਼ ਦੀ, ਮੇਰਾ ਪੈਸਾ ਮੇਰੇ ਬੈਂਕ 'ਚ ਜਮ੍ਹਾਂ ਹੈ ਤਾਂ ਉਸ ਨੂੰ ਮੈਂ ਡਿਮਾਂਡ ਡਿਪੋਜ਼ਿਟ ਕਹੂੰਗਾ, ਚਾਹੇ ਮੇਰੀ FD ਆ ਉਹ, ਚਾਹੇ ਚਲੋ FD ਵਾਲੇ ਡਿਮਾਂਡ ਡਿਪੋਜ਼ਿਟ 'ਚ ਉਹ ਆਪਾਂ ਸਪਲਾਈ ਆਫ ਮਨੀ ਦੇ ਜੇ ਪੁਆਇੰਟ ਨੂੰ ਯਾਦ ਕਰੀਏ M1 M2 ਉਸ ਅਕੋਰਡਿੰਗ ਨਹੀਂ ਹੈ ਇਹ। ਡਿਮਾਂਡ ਡਿਪੋਜ਼ਿਟ ਦਾ ਮਤਲਬ ਹੈ ਕਿ ਮੇਰਾ ਬੈਂਕ 'ਚ ਉਹ ਪੈਸਾ ਜਿਹਨੂੰ ਮੈਂ ਜਦੋਂ ਵੀ ਮੰਗਾ ਤਾਂ ਕਢਵਾ ਸਕਦਾ, ਮੈਂ ਇਹ ਕਹਿ ਕੇ ਜਮ੍ਹਾਂ ਕਰਵਾਇਆ ਵੀ ਮੈਂ ਜੀ ਦੇਖੋ ਜਦੋਂ ਮੰਗੂਗਾ ਮੈਨੂੰ ਪੈਸਾ ਵਾਪਸ ਚਾਹੀਦਾ, ਦੈਟ ਇਜ਼ ਅ ਡਿਮਾਂਡ ਡਿਪੋਜ਼ਿਟ। ਔਰ ਆਪਾਂ ਨੇ ਇਸ ਚੈਪਟਰ 'ਚ ਪੜ੍ਹਿਆ ਸੀ ਪ੍ਰਾਇਮਰੀ ਡਿਪੋਜ਼ਿਟ ਐਂਡ ਸੈਕੰਡਰੀ ਡਿਪੋਜ਼ਿਟ ਦੋਨੇ ਕੀ ਨੇ, ਡਿਮਾਂਡ ਡਿਪੋਜ਼ਿਟ ਹੈ। ਤਾਂ ਜੇ CRR 10% ਹੈ ਤਾਂ 1 ਡਿਵਾਈਡਡ ਬਾਈ CRR ਮਲਟੀਪਲਾਈ ਕੈਸ਼ ਰਿਜ਼ਰਵਸ। ਤਾਂ ਫੋਰ ਐਗਜ਼ਾਮਪਲ ਇਸ ਸਵਾਲ 'ਚ ਆਪਣਾ 1000 ਰੁਪਈਆ ਜਿਹੜਾ ਹੈਗਾ ਉਹ ਕੈਸ਼ ਰਿਜ਼ਰਵ ਹੈ, ਔਰ 1 ਫਾਰਮੂਲੇ ਦਾ ਪਾਰਟ ਹੈ,
10% ਅਸੀਂ ਮੰਨ ਕੇ ਚੱਲੇ ਸੀ ਤਾਂ 1000 ਰੁਪਏ 10 ਗੁਣਾ ਮਤਲਬ 10,000 ਪੈਸਾ ਬਣ ਜਾਊਗਾ ਜੇ ਉਹ 1000 ਰੁਪਈਆ ਬੈਂਕਿੰਗ ਸਿਸਟਮ ਦੇ ਵਿੱਚ ਆਉਂਦਾ ਹੈ ਜਾਂ ਸੁੱਟਿਆ ਜਾਂਦਾ ਬੈਂਕਿੰਗ ਸਿਸਟਮ ਦੇ ਵਿੱਚ। ਸਮਝੇ ਬੱਚੇ? ਤਾਂ ਕੁੱਲ ਮਿਲਾ ਕੇ ਜਿੰਨਾ ਪੈਸਾ ਬੈਂਕਿੰਗ ਸਿਸਟਮ 'ਚ ਜ਼ਿਆਦਾ ਸੁੱਟਿਆ ਜਾਊਗਾ ਜਾਂ ਕਹਿ ਲਓ ਜਿੰਨਾ ਪੈਸਾ ਬੈਂਕਿੰਗ ਸਿਸਟਮ 'ਚ ਸੁੱਟਿਆ ਜਾਊਗਾ ਔਰ ਉਹ ਵਿਹਲਾ ਹੋਊਗਾ, ਜਿਹਨੂੰ ਕੁਸ਼ਨ ਮਨੀ ਬੋਲ ਦਿੰਦੇ ਆ, ਵਿਹਲਾ ਪੈਸਾ ਬੋਲ ਦਿੰਦੇ ਆ, ਤਕੀਆ ਮਨੀ, ਕੁਸ਼ਨ ਮਨੀ ਮਤਲਬ ਵਿਹਲਾ ਮਨੀ, ਠੀਕ ਹੈ। ਤਾਂ ਉਹਨਾਂ ਜ਼ਿਆਦਾ ਮਲਟੀਪਲਾਈ ਹੋ ਕੇ ਸਾਡਾ ਪੈਸਾ ਵਧੂਗਾ, ਕ੍ਰੈਡਿਟ ਕ੍ਰੀਏਸ਼ਨ ਹੋਊਗਾ, ਮਨੀ ਕ੍ਰੀਏਸ਼ਨ ਹੋਊਗਾ। ਤਾਂ ਇਹ ਸਾਰਾ ਕੰਮ ਕਮਰਸ਼ੀਅਲ ਬੈਂਕ ਕਰਦੇ ਆ। ਦੋ ਚੀਜ਼ਾਂ 'ਤੇ ਡਿਪੈਂਡ ਕਰਦਾ ਇਹ ਸਾਰਾ ਮਨੀ ਕ੍ਰੀਏਸ਼ਨ। ਕੈਸ਼ ਬੈਲੈਂਸ ਕਿੰਨਾ ਹੈ ਕਮਰਸ਼ੀਅਲ ਬੈਂਕ ਦੇ ਕੋਲ, ਕੈਸ਼ ਬੈਲੈਂਸ ਕਮਰਸ਼ੀਅਲ ਬੈਂਕ ਦੇ ਕੋਲ ਕਿੰਨਾ ਜਿਹਨੂੰ ਉਹ ਵਿਹਲਾ ਯੂਜ਼ ਕਰ ਸਕਦੇ ਆ ਐਜ਼ ਏ ਕੁਸ਼ਨ ਮਨੀ ਫॉर द ਕ੍ਰੀਏਸ਼ਨ ਆਫ ਕ੍ਰੈਡਿਟ। ਜਿੰਨਾ ਜ਼ਿਆਦਾ ਇਹ ਬੈਲੈਂਸ ਹੋਊਗਾ ਕੁਸ਼ਨ ਮਨੀ ਵਿਹਲਾ ਪੈਸਾ, ਓਨਾ ਜ਼ਿਆਦਾ ਮਨੀ ਕ੍ਰੀਏਸ਼ਨ ਹੋਊਗਾ, ਕ੍ਰੈਡਿਟ ਕ੍ਰੀਏਸ਼ਨ ਹੋਊਗਾ, ਓਨੀ ਕੈਪੈਸਿਟੀ ਵੱਧ ਹੋਊਗੀ ਕਮਰਸ਼ੀਅਲ ਬੈਂਕ ਦੀ। ਔਰ CRR ਜਿਹੜਾ ਹੈਗਾ ਬੱਚੇ ਜੇ ਹਾਇਰ ਹੈ ਤਾਂ CRR ਦੀ ਗੱਲ ਕਰਦਾ ਮੈਂ ਪਰਸੈਂਟੇਜ ਦੀ, ਜੇ CRR ਹਾਇਰ ਹੈ ਤਾਂ ਮਨੀ ਕ੍ਰੀਏਟ ਕਰਨ ਦੀ ਕੈਪੈਸਿਟੀ ਲੋ ਹੋਊਗੀ। ਉਹ ਤੁਸੀਂ ਫਾਰਮੂਲੇ 'ਚ ਪੁੱਟ ਕਰਕੇ ਬੜੇ ਆਰਾਮ ਨਾਲ ਦੇਖ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ CRR ਤੋਂ ਇਲਾਵਾ ਹਰ ਇੱਕ ਬੈਂਕ ਨੂੰ ਆਪਣੇ ਕੋਲ ਕੁਝ ਪੈਸਾ ਰੱਖਣਾ ਪੈਂਦਾ ਜਿਸ ਨੂੰ ਵਾਲਟ ਕੈਸ਼ ਬੋਲਦੇ ਆ, ਠੀਕ ਹੈ। ਹਾਇਰ ਦਾ ਵਾਲਟ ਕੈਸ਼ ਮਤਲਬ ਮਨੀ ਕ੍ਰੀਏਟ ਕਰਨ ਦੀ ਕੈਪੈਸਿਟੀ ਲੋਅਰ ਹੋ ਜਾਊਗੀ। ਉਹ ਪੈਸਾ ਵਾਲਟ ਕੈਸ਼ ਹੁੰਦਾ ਜਿਹੜਾ ਇੱਕ ਬੈਂਕ ਨੂੰ ਆਪਣੀ ਤਿਜੋਰੀ ਦੇ ਵਿੱਚ ਰੱਖਣਾ ਪੈਂਦਾ ਡੇ ਟੂ ਡੇ ਯੂਜ਼ ਲਈ। ਯੂ ਕੈਨ ਸੇ SLR, ਠੀਕ ਹੈ। ਮਤਲਬ ਚਲੋ SLR ਦੇ ਵਿੱਚ ਤਾਂ ਫਿਰ ਵੀ ਗੋਲਡ ਆ ਗਿਆ ਅਤੇ ਕੁਛ ਕੈਸ਼ ਆ ਗਿਆ, ਇਹਦੇ ਵਿੱਚ ਓਨਲੀ ਕੈਸ਼ ਹੁੰਦਾ ਜੋ ਇੱਕ ਬੈਂਕ ਨੂੰ ਆਪਣੇ ਕੋਲ ਮੇਨਟੇਨ ਰੱਖਣਾ ਪੈਂਦਾ। ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਕਿ ਸੈਕੰਡਰੀ ਡਿਪੋਜ਼ਿਟ ਨੂੰ ਡੈਰੀਵੇਟਿਵ ਡਿਪੋਜ਼ਿਟਸ ਵੀ ਬੋਲਦੇ ਆ ਔਰ ਪ੍ਰਾਇਮਰੀ ਡਿਪੋਜ਼ਿਟ ਮੈਂ ਸਮਝਾਤਾ ਕਿ ਫਸਟ ਟਾਈਮ ਜੋ ਬੈਂਕਿੰਗ ਸਿਸਟਮ ਦੇ ਵਿੱਚ ਫਰੈਸ਼ ਮਨੀ ਆਉਂਦੀ ਹੈ, ਪੀਪਲ ਜਮ੍ਹਾਂ ਕਰਵਾਉਂਦੇ ਨੇ ਜਿਹੜੇ, ਠੀਕ ਹੈ। ਤਾਂ ਜਿਹੜਾ ਪੈਸਾ ਲੋਕ ਆਪਣਾ ਜਮ੍ਹਾਂ ਕਰਵਾਉਂਦੇ ਨੇ ਬੈਂਕ 'ਚੋਂ ਦੈਟ ਇਜ਼ ਦ ਡਿਮਾਂਡ ਡਿਪੋਜ਼ਿਟ ਦਾ ਉਹ ਪਾਰਟ ਜਿਹੜਾ ਪ੍ਰਾਇਮਰੀ ਡਿਪੋਜ਼ਿਟ ਹੈ। ਔਰ ਜਿਹੜਾ ਲੋਨ ਵਾਲਾ ਪੈਸਾ ਹੈ ਉਹ ਸੈਕੰਡਰੀ ਡਿਪੋਜ਼ਿਟ ਹੈ, ਠੀਕ ਹੈ। ਅੰਡਰਸਟੈਂਡ ਜੀ? ਪ੍ਰਾਇਮਰੀ ਡਿਪੋਜ਼ਿਟ ਤੁਹਾਡੀ ਸੇਵਿੰਗ ਨੂੰ ਇੰਡੀਕੇਟ ਕਰਦੀ ਹੈ, ਇੰਡੀਕੇਟ ਇਸ਼ਾਰਾ ਕਰਦੀ ਹੈ, ਜਦਕਿ ਸੈਕੰਡਰੀ ਡਿਪੋਜ਼ਿਟ ਤੁਹਾਡੇ ਲੋਨ ਨੂੰ ਇਸ਼ਾਰਾ ਕਰਦੀ ਕਿੰਨਾ ਲੋਨ ਹੈ। CRR ਤੇ ਕ੍ਰੈਡਿਟ ਮਲਟੀਪਲਾਇਰ ਦਾ ਕੀ ਰਿਲੇਸ਼ਨ ਹੈ ਬੱਚੇ? ਸਿੱਧਾ ਰਿਲੇਸ਼ਨ ਹੈ। CRR ਜਿੰਨਾ ਵੱਧ ਹੋਊਗਾ ਮਨੀ ਕ੍ਰੀਏਟ ਘੱਟ ਹੋਊਗੀ, ਔਰ ਨੈਗੇਟਿਵ ਰਿਲੇਸ਼ਨ ਹੈ। CRR ਜਿੰਨਾ ਛੋਟਾ ਹੋਊਗਾ ਮਨੀ ਕ੍ਰੀਏਸ਼ਨ ਉਨੀ ਜ਼ਿਆਦਾ ਹੋਊਗੀ। ਇੰਡੀਆ ਦੇ ਵਿੱਚ CRR ਨੂੰ ਬੱਚੇ ਕਮਰਸ਼ੀਅਲ ਬੈਂਕ ਖੁਦ ਨਹੀਂ ਡਿਸਾਈਡ ਕਰਦਾ, ਨਿਸ਼ਚਿਤ ਕਰਦਾ, ਇਹਨੂੰ RBI ਨਿਸ਼ਚਿਤ ਕਰਦੀ ਹੈ। RBI ਦਾ ਇਹ ਟੂਲ ਹੈ ਇਨਫਲੇਸ਼ਨ ਡਿਫਲੇਸ਼ਨ ਵਗੈਰਾ ਨੂੰ ਕੰਟਰੋਲ ਕਰਨ ਦੇ ਲਈ। ਇਸ ਕਰਕੇ ਬੱਚੇ CRR ਨੂੰ LRR ਵੀ ਬੋਲਦੇ ਨੇ, ਲੀਗਲ ਰਿਜ਼ਰਵ ਰੇਸ਼ੋ। ਤਾਂ ਕਮਰਸ਼ੀਅਲ ਬੈਂਕ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਕੁਝ ਪੈਸਾ ਲੀਗਲੀ ਰਿਕੁਆਇਰਮੈਂਟ ਜਿਹੜੀ ਹੈਗੀ ਰੱਖਣੀ ਪੈਂਦਾ, ਠੀਕ ਹੈ। ਜਿਹੜਾ ਆਪਣੇ ਕੋਲ ਰੱਖਣਾ ਪੈਂਦਾ ਹੈ ਉਹ ਵਰਲਡ ਕੈਸ਼ ਹੋ ਗਿਆ, ਜਿਹੜਾ ਆਪਣੇ ਕੋਲ ਨਹੀਂ ਰੱਖਣਾ ਪੈਂਦਾ RBI ਦੇ ਕੋਲ ਰੱਖਣਾ ਪੈਂਦਾ, ਠੀਕ ਹੈ। ਦੈਟ ਇਜ਼ CRR। ਜੇ ਇੱਕ ਵਾਰੀ ਸਾਨੂੰ CRR ਕਹਿੰਦਾ ਪਤਾ ਚੱਲ ਜਾਵੇ, ਸਾਨੂੰ ਕ੍ਰੈਡਿਟ ਮਲਟੀਪਲਾਇਰ ਦਾ ਪਤਾ ਚੱਲ ਜਾਂਦਾ, ਕਿਉਂਕਿ ਅਗਲੇ ਪੇਜ ਤੇ ਆਪਣੇ ਕੋਲ K = ਮਲਟੀਪਲਾਇਰ ਵੀ ਕਿੰਨੇ ਗੁਣਾ ਜ਼ਿਆਦਾ ਪੈਸਾ ਅਸੀਂ ਬਣਾਤਾ। ਹਾਲਾਂਕਿ ਪਿੱਛੇ ਅਸੀਂ ਕਰ ਚੁੱਕੇ ਕਿ ਜੇ 1000 ਅਸੀਂ ਮਤਲਬ ਬੈਂਕ 'ਚ ਸਾਡੇ ਕੋਲ ਵਿਹਲਾ ਪੈਸਾ ਜਾਂ ਕੁਸ਼ਨ ਮਨੀ ਜਾਂ ਵਿਹਲੀ ਮਨੀ ਪਈ ਹੈ, ਅਸੀਂ ਉਹਦੇ ਨਾਲ 10% CRR ਤੇ 10 ਗੁਣਾ ਪੈਸਾ ਬਣਾ ਸਕਦੇ ਹਾਂ। ਬਟ ਇੱਕ ਫਾਰਮੂਲਾ ਇਹ ਵੀ ਤੁਸੀਂ ਮੈਮੋਰਾਈਜ਼ ਕਰ ਸਕਦੇ ਹੋ ਕਿ K = 1/CRR। ਆਪਣੇ ਕੋਲ ਬੱਚੇ ਫੋਰ ਐਗਜ਼ਾਮਪਲ CRR 10% ਹੈ ਔਰ ਇਹਨੂੰ ਅਸੀਂ ਬੱਚੇ 1 ਨਾਲ ਡਿਵਾਈਡ ਕਰ ਦਾਂਗੇ 1/10%। ਤਾਂ ਬੱਚੇ ਇਹ ਪਲਟ ਜਾਂਦਾ, ਤੁਹਾਨੂੰ ਪਤਾ 1/10/100 ਹੋ ਗਿਆ, ਤਾਂ ਇਹ ਬੱਚੇ ਪਲਟ ਕੇ ਆਨਸਰ 10 ਆ ਜਾਏਗਾ ਆਪਣਾ, ਠੀਕ ਹੈ। ਤਾਂ ਆਈ ਹੋਪ ਤੁਸੀਂ ਅੰਡਰਸਟੈਂਡ ਕਰਿਆ ਹੋਊਗਾ। ਵੀਡੀਓ ਪੌਜ਼ ਕਰਕੇ ਮਾੜਾ ਜਿਹਾ ਦੇਖ ਲਿਆ ਕਰੋ, ਕੋਈ ਬੜੀ ਗੱਲ ਨਹੀਂ ਹੈਗੀ, ਠੀਕ ਹੈ। ਉਹ ਜ਼ਰੂਰੀ ਨਹੀਂ ਵੀ ਇੱਕੋ ਸਾਂਝ ਸਾਰੀ ਵੀਡੀਓ ਸੁਣਨੀ ਹੈ। ਤਾਂ ਬੱਚੇ CRR ਜੇ 10% ਹੈ ਤਾਂ ਇੱਕ ਕਮਰਸ਼ੀਅਲ ਬੈਂਕ ਦਾ ਸਿਸਟਮ ਕਮਰਸ਼ੀਅਲ ਬੈਂਕ ਦਾ ਸਿਸਟਮ 10 ਗੁਣਾ ਵਧਾ ਸਕਦਾ ਪੈਸੇ ਨੂੰ, ਠੀਕ ਹੈ, ਸੈਂਟਰਲ ਬੈਂਕ ਦੀ ਹੈਲਪ ਨਾਲ, ਠੀਕ ਹੈ। ਤਾਂ ਜੇ ਆਪਣੇ ਕੋਲ 10,000 ਰੁਪਈਆ ਆਪਣੇ ਕੋਲ ਕੈਸ਼ ਰਿਜ਼ਰਵ 10,000 ਹੈ ਤਾਂ ਕਮਰਸ਼ੀਅਲ ਬੈਂਕ ਕੈਨ ਕ੍ਰੀਏਟ ਕ੍ਰੈਡਿਟ 10,000 ਗੁਣਾ 1/10%, 10,000 ਦਾ 1 ਲੱਖ ਮਤਲਬ ਮਨੀ ਕ੍ਰੀਏਟ ਕੀਤਾ ਜਾ ਸਕਦਾ।
ਹਵਾ 'ਚ, ਜੋ ਤੁਹਾਨੂੰ ਮੈਂ ਦੱਸਿਆ ਜਿਵੇਂ, ਨੋਟ ए ਕੈਸ਼। ਬੈਂਕਿੰਗ ਸਿਸਟਮ ਨਹੀਂ ਹੈਗਾ ਤਾਂ ਬਸ ਕੈਸ਼ ਥੋੜ੍ਹਾ, ਫਿਰ ਇਕੋਨਮੀ ਜਿਹੜੀ ਹੈਗੀ ਉਹ ਬੂਸਟ ਨਹੀਂ ਹੁੰਦੀ, ਉਹ ਇੱਕ ਲਿਮਿਟਡ ਇਕੋਨਮੀ ਹੋ ਜਾਂਦੀ ਹੈ, ਛੋਟੀ ਹੋ ਜਾਂਦੀ ਹੈ ਇਕੋਨਮੀ। ਬੱਚੇ ਜਿਹੜੀ ਇਹ ਅਸੀਂ 10 ਗੁਣਾ ਵਗੈਰਾ ਗੱਲ ਕਰਦੇ ਹਾਂ, ਇਹ ਉਹ ਮੈਕਸੀਮਮ ਕ੍ਰੈਡਿਟ ਕ੍ਰੀਏਸ਼ਨ ਕੈਪੈਸਿਟੀ ਹੈ ਬੈਂਕ ਦੀ, ਜਿਹੜਾ ਬੈਂਕ ਕਰ ਸਕਦਾ ਹੈ। ਮੈਕਸੀਮਮ ਉਹ ਬੈਂਕ ਕਰੇ ਨਾ ਕਰੇ ਫੁੱਲ ਕੈਪੈਸਿਟੀ ਨੂੰ ਯੂਜ਼, ਇਹ ਤਾਂ ਬੈਂਕ ਦਾ ਮੈਟਰ ਹੈ। ਬੈਂਕ ਕੋਲ ਲੋਨ ਲੈਣ ਲੋਕ ਆਉਣ ਨਾ ਆਉਣ, ਜ਼ਿਆਦਾ ਆ ਰਹੇ ਆ ਵਾਧਾ ਘੱਟ ਆ ਰਹੇ, ਉਹ ਇੱਕ ਮਸਲਾ ਨਹੀਂ। ਬੈਂਕ ਇਹ ਮੈਕਸੀਮਮ ਅਮਾਊਂਟ ਆਫ ਕ੍ਰੈਡਿਟ ਕ੍ਰੀਏਟ ਜਿਹੜਾ ਕਰ ਸਕਦਾ, ਅਸੀਂ ਉਸ ਦੀ ਗੱਲ ਕਰਦੇ ਹਾਂ, ਠੀਕ ਹੈ। RBI ਨਹੀਂ ਕਹਿੰਦਾ ਕਿ ਐਵੇਂ ਕਰੋ ਜਾਂ ਉਹ ਕਰੋ, ਕਮਰਸ਼ੀਅਲ ਬੈਂਕ ਕਰ ਸਕਦਾ। ਹਾਂ, RBI ਜੇ ਕੁਛ ਮਾੜਾ ਮੋਟਾ ਗਾਈਡ ਕਰਦਾ ਹੈ ਤਾਂ ਉਹ ਕੰਪਲਾਈ ਕਰਨੀ ਜ਼ਰੂਰੀ ਹੈ, ਕਮਰਸ਼ੀਅਲ ਬੈਂਕ ਨੂੰ ਉਹ ਗੱਲ ਫੋਲੋ ਕਰਨੀ ਮੰਨਣੀ ਜ਼ਰੂਰੀ ਹੈ। ਹੁਣ ਬੱਚੇ ਗੱਲ ਅਸੀਂ ਕਰਦੇ ਹਾਂ RBI, ਸੈਂਟਰਲ ਬੈਂਕ। ਸੈਂਟਰਲ ਬੈਂਕ ਕੀ ਹੈ, ਇਹਦੇ ਫੰਕਸ਼ਨਸ ਕੀ ਨੇ। ਬੱਚਾ ਸੈਂਟਰਲ ਬੈਂਕ ਜਿਹੜਾ ਹੈਗਾ ਇਹ ਨੋਟ ਛਾਪਦਾ ਹੈ, ਬੈਂਕਾਂ ਦੇ ਵਿੱਚ ਸਭ ਤੋਂ ਟੌਪ ਦਾ ਬੈਂਕ ਹੈ, ਜਿਹੜਾ ਸਾਰੇ ਦੇਸ਼ ਦੇ ਬੈਂਕਿੰਗ ਸਿਸਟਮ ਨੂੰ ਕੰਟਰੋਲ ਕਰਦਾ ਹੈ। ਸਿਰਫ ਇਹੀ ਇੱਕ ਪਾਵਰ ਹੈ, ਏਜੰਸੀ ਹੈ ਜਿਹੜੀ ਨੋਟ ਛਾਪ ਸਕਦੀ ਹੈ ਔਰ ਪੈਸੇ ਨੂੰ ਕੰਟਰੋਲ ਕਰਦੀ ਹੈ, ਵਧਾ ਘਟਾਉਂਦੀ ਹੈ ਦੇਸ਼ ਇਕੋਨਮੀ 'ਚ। ਇਹ ਸਰਕਾਰ ਦੇ ਬੈਂਕਰ ਦੇ ਤੌਰ 'ਤੇ ਕੰਮ ਕਰਦੀ ਹੈ, ਜਿਵੇਂ ਮੇਰਾ ਬੈਂਕ ਹੈ CBI, ਸਰਕਾਰ ਦਾ ਬੈਂਕ RBI, ਠੀਕ ਹੈ। ਇਹ ਫੋਰੈਕਸ ਨੂੰ ਮੈਨੇਜ ਕਰਦੀ ਹੈ, ਮਤਲਬ ਫੋਰਨ ਕਰੰਸੀਜ਼ ਜਿੰਨੀ ਵੀ ਤਰ੍ਹਾਂ ਦੀ ਹੈ, ਠੀਕ ਹੈ, ਉਸ ਨੂੰ ਕੰਟਰੋਲ ਕਰਦੀ ਹੈ, ਫੋਰੈਕਸ ਨੂੰ ਮੈਨੇਜ ਕਰਦੀ ਹੈ। ਜਿੰਨੀ ਵੀ ਅਲੱਗ ਅਲੱਗ ਕੰਟਰੀਜ਼ ਦੀ ਕਰੰਸੀ ਹੈ, ਉਹ ਸਾਰੀਆਂ ਕਰੰਸੀਆਂ ਇੱਥੇ ਸਟੋਰ ਹੋਇਆ ਆਪਣੇ ਕੋਲ, ਠੀਕ ਹੈ। ਹਰ ਇੱਕ RBI ਜਿਹੜਾ ਹੈਗਾ ਉਹਨੂੰ ਅਸੀਂ ਸੈਂਟਰਲ ਬੈਂਕ ਆਫ ਇੰਡੀਆ ਕਹਿੰਦੇ ਹਾਂ, ਠੀਕ ਹੈ, ਰਿਜ਼ਰਵ ਬੈਂਕ ਆਫ ਇੰਡੀਆ। ਇਹਦੇ ਕੰਮ ਕੀ ਹੈ, ਬੈਂਕ ਆਫ ਇਸ਼ੂਇੰਗ ਨੋਟ। ਇਹ ਬੱਚੇ ਕਰੰਸੀ ਛਾਪਦਾ, ਨੋਟ ਛਾਪਦਾ। ਤਾਂ ਸੈਂਟਰਲ ਬੈਂਕ ਹੈ ਜਿਹੜਾ ਬੱਚੇ ਇਹਦੇ ਕੋਲ ਕਰੰਸੀ ਛਾਪਣ ਦੀ ਪਾਵਰ ਹੈ। ਇਹਦੇ ਦੁਆਰਾ ਛਾਪੇ ਗਏ ਨੋਟ ਅਨਲਿਮਿਟਿਡ ਲੀਗਲ ਟੈਂਡਰ, ਮਤਲਬ ਕਿੰਨੀ ਵਾਰੀ ਮਰਜ਼ੀ ਤੁਸੀਂ ਉਸ ਨੋਟ ਨੂੰ ਅੱਗੇ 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 ਸੇਲ, ਮਤਲਬ ਸੇਲ ਨਹੀਂ, ਐਂਡੋਰਸ ਕਰ ਸਕਦੇ ਹੋ, ਦੇ ਸਕਦੇ ਹੋ। ਕੋਈ ਇਹ ਨਹੀਂ ਕਹਿ ਸਕਦਾ ਕਿ ਇਹ ਨੋਟ ਦਾ ਵਾਰੀ 10 ਵਾਰ ਚੱਲ ਗਿਆ, ਹੁਣ ਮੈਂ ਇਹ ਨੋਟ ਲੈਣਾ ਨਹੀਂ, ਇਹ 100 ਵਾਰ ਨੋਟ ਚੱਲ ਗਿਆ। ਅਨਲਿਮਿਟਿਡ ਲੀਗਲ ਟੈਂਡਰ। ਹਾਂ, ਜਦ ਤੱਕ ਅਗਲੀ ਨੋਟਬੰਦੀ ਨਹੀਂ ਹੋ ਜਾਂਦੀ, ਆਹ ਵਾਲੇ ਨਵੇਂ ਨੋਟ ਜਿਹੜੇ ਹੈਗੇ ਨੇ ਉਹ ਚੱਲਦੇ ਰਹਿਣਗੇ। ਪੁਰਾਣੇ ਨੋਟ ਤਾਂ ਤੁਹਾਨੂੰ ਪਤਾ ਹੀ ਹੈ, ਕਈ ਸਾਲ, ਪਤਾ ਨਹੀਂ ਕਿੰਨੇ 100 ਸਾਲ ਜਾਂ ਜਿੰਨੇ ਵੀ, ਜਾਂ ਕੁਛ ਆਜ਼ਾਦੀ ਦੇ ਟਾਈਮ 'ਤੇ ਅਸੀਂ ਨੋਟ ਛਪਦੇ ਰੱਬ ਜਾਣਦਾ। ਚਲੋ, ਤਾਂ ਸੈਂਟਰਲ ਬੈਂਕ ਦੇ ਕੋਲ ਓਨਲੀ, ਸਿਰਫ ਸੈਂਟਰਲ ਬੈਂਕ RBI ਕੋਲ ਐਕਸਕਲੂਸਿਵ, ਕੇਵਲ ਇੱਕ ਮਾਤਰ, ਸਿਰਫ ਇਹਦੇ ਕੋਲ ਹੀ ਰਾਈਟ ਹੈ ਕਿ ਇਹ ਨੋਟ ਛਾਪ ਸਕਦਾ। ਬੱਚੇ ਅਗਲਾ ਪੁਆਇੰਟ, ਬੈਂਕਰ ਟੂ ਦਾ ਗਵਰਨਮੈਂਟ। ਸਰਕਾਰ ਦਾ ਬੈਂਕ RBI ਹੈ। ਸੈਂਟਰਲ ਬੈਂਕ ਸਰਕਾਰ ਦਾ ਏਜੰਟ ਹੈ, ਉਹਦਾ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਹੈ, ਉਸ ਨੂੰ ਵਿੱਤੀ ਹੈਲਪ ਜਾਂ ਸਹਾਇਤਾ ਜਾਂ ਗਾਈਡੈਂਸ ਕਰਦਾ ਹੈ, ਠੀਕ ਹੈ। ਤਾਂ ਬੱਚੇ ਫਿਰ ਇਸੇ ਕਰਕੇ ਇਸੇ ਨੂੰ ਕੀ ਬੋਲਦੇ ਆ, ਬੈਂਕ ਟੂ ਦਾ ਗਵਰਨਮੈਂਟ। ਬੈਂਕ ਟੂ ਦਾ ਗਵਰਨਮੈਂਟ ਹੋਣ ਕਰਕੇ ਸਰਕਾਰ ਦੇ ਜਿੰਨੇ ਵੀ ਖਾਤੇ ਨੇ, ਉਹਦਾ ਹਿਸਾਬ ਕਿਤਾਬ, ਉਹਦੇ ਅਕਾਊਂਟਸ ਦੀ ਮੇਨਟੇਨੈਂਸ RBI ਰੱਖਦਾ। ਗਵਰਨਮੈਂਟ ਦਾ ਏਜੰਟ ਹੋਣ ਦੇ ਨਾਤੇ ਗਵਰਨਮੈਂਟ ਨੂੰ ਇਹ ਸਿਕਿਉਰਿਟੀਜ਼ ਖਰੀਦਣ ਵੇਚਣ ਦੇ ਬਿਹਾਫ 'ਤੇ ਹੈਲਪ ਕਰਦਾ। ਗਵਰਨਮੈਂਟ ਦੇ ਸਲਾਹਕਾਰ ਹੋਣ ਦੇ ਨਾਤੇ ਗਵਰਨਮੈਂਟ ਨੂੰ ਮਨੀ ਮਾਰਕੀਟ ਨਾਲ ਰਿਲੇਟਡ ਨੀਤੀਆਂ ਬਾਰੇ ਜਾਗਰੂਕ ਕਰਵਾਉਂਦਾ ਅਤੇ ਨੀਤੀਆਂ ਬਾਰੇ ਦੱਸਦਾ ਅਤੇ ਉਹਨੂੰ ਨਿਯਮਿਤ ਕਰਦਾ, ਰੈਗੂਲੇਟ ਕਰਦਾ। ਬੈਂਕਰਸ ਬੈਂਕ ਐਂਡ ਸੁਪਰਵਾਈਜ਼ਰੀ ਰੋਲ। ਜਿੰਨੇ ਵੀ ਬੈਂਕ ਨੇ ਇੰਡੀਆ ਦੇ ਵਿੱਚ, ਛੋਟੇ ਮੋਟੇ ਕਮਰਸ਼ੀਅਲ ਜਾਂ ਜੋ ਵੀ ਬੈਂਕ ਨੇ, ਉਹ ਸਾਰੇ ਬੈਂਕਾਂ ਦਾ ਇਹ ਬੈਂਕ ਹੈ। ਮਤਲਬ ਉਹ ਬੈਂਕ ਨੂੰ ਮੰਨ ਲਓ ਜੇ ਆਪਣੇ ਪੈਸੇ ਕਿਤੇ ਰੱਖਣੇ ਹੋਣ ਤਾਂ ਉਹ RBI ਦੇ ਕੋਲ ਰੱਖ ਸਕਦੇ ਨੇ। ਮਤਲਬ ਬੈਂਕਰਸ ਦਾ ਵੀ ਬੈਂਕ ਹੈ, ਗਵਰਨਮੈਂਟ ਦਾ ਵੀ ਬੈਂਕ। ਔਰ ਸੁਪਰਵਾਈਜ਼ਰੀ ਰੋਲ ਮਤਲਬ ਚੌਧਰੀ ਹੈ, ਹਰ ਇੱਕ ਬੈਂਕ 'ਤੇ ਨਿਗਾਹ ਰੱਖ ਸਕਦਾ, ਸੁਪਰਵਿਜ਼ਨ ਕਰ ਸਕਦਾ, ਜਿਹਨੂੰ ਅਸੀਂ ਨਿਰੀਖਣ ਕਹਿ ਦਿੰਦੇ ਹਾਂ। ਸਮੀਖਿਆ ਤਾਂ ਚਲੋ ਜ਼ਿਆਦਾ ਹੋ ਗਿਆ ਕੁਛ, ਠੀਕ ਹੈ। ਸਮੀਖਿਆ ਵੀ ਕਰਦਾ ਹੈ, ਨਿਰੀਖਣ ਵੀ ਕਰਦਾ ਹੈ। ਤਾਂ ਬੈਂਕਰ ਦਾ ਬੈਂਕ ਹੈ। ਤਾਂ ਜਿੰਨੇ ਵੀ ਬੈਂਕ ਨੇ ਇੰਡੀਆ ਦੇ ਵਿੱਚ, ਉਹ ਸਾਰਿਆਂ ਦਾ ਇਹ ਟੌਪ ਬੈਂਕ ਹੈ। ਜਿੰਨੇ ਵੀ ਇੰਡੀਆ 'ਚ ਬੈਂਕ ਨੇ ਉਹ RBI ਦੇ ਕਸਟਮਰ ਨੇ, ਤੁਸੀਂ ਇਹ ਕਹਿ ਸਕਦੇ ਹੋ। ਤਾਂ ਤਿੰਨ ਚੀਜ਼ਾਂ ਨੇ। ਸੈਂਟਰਲ ਬੈਂਕ ਜਿਹੜਾ ਹੈਗਾ ਉਹ ਕਮਰਸ਼ੀਅਲ ਬੈਂਕਸ ਤੋਂ ਉਧਾਰ ਵੀ ਲੈਂਦਾ ਔਰ ਉਹਨਾਂ ਨੂੰ ਲੋਨ ਵੀ ਦੇ ਦਿੰਦਾ ਹੈ ਔਰ ਉਹਨਾਂ ਦੇ ਪੈਸੇ ਡਿਪੋਜ਼ਿਟ ਵੀ ਕਰਵਾਉਂਦਾ। ਔਰ ਬੱਚੇ ਸੈਂਟਰਲ ਬੈਂਕ ਕਲੀਅਰਿੰਗ ਹਾਊਸ ਫੈਸਿਲਿਟੀ ਦਿੰਦਾ। ਕਲੀਅਰਿੰਗ ਹਾਊਸ ਫੈਸਿਲਿਟੀ ਮਤਲਬ ਤੁਸੀਂ ਸ਼ਾਰਟਕਟ 'ਚ ਇਹ ਗੱਲ ਯਾਦ ਰੱਖੋ ਕਿ ਤੁਸੀਂ ਆਪਣੇ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਂਦੇ ਹੋ, ਲੇਕਿਨ ਕਿਸੇ ਵੀ ਹੋਰ ਬੈਂਕ ਦੇ ATM 'ਚੋਂ ਪੈਸੇ ਕਢਵਾ ਲੈਂਦੇ ਹੋ, ਉਹ ਕਲੀਅਰਿੰਗ ਹਾਊਸ ਫੈਸਿਲਿਟੀ ਦੀ ਵਜ੍ਹਾ ਨਾਲ ਹੁੰਦਾ ਹੈ। ਇੱਕ ਬੈਂਕ ਦਾ ਪੈਸਾ ਦੂਸਰੇ ਬੈਂਕ 'ਚ ਸਿਸਟਮ, ਇਹ ਸਾਰਾ ਜੁੜਿਆ ਹੋਇਆ, ਇੱਕ ਬਣ ਗਿਆ ਇੰਟਰਨੈਟ ਨਾਲ। ਉਹ ਕਲੀਅਰਿੰਗ ਹਾਊਸ ਫੈਸਿਲਿਟੀ ਆਪਾਂ ਕਰਾਂਗੇ ਆਪਣੇ ਕੋਲ ਪੁਆਇੰਟ ਅੱਗੇ।
ਕਲੀਅਰਿੰਗ ਹਾਊਸ ਫੰਕਸ਼ਨ, ਚੈੱਕ ਕਲੀਅਰ ਹੋ ਜਾਣਾ, ਇੱਧਰ ਤੋਂ ਉੱਧਰ ਪੈਸੇ ਆ ਜਾਣੇ। ਆਪਸ 'ਚ ਬੈਂਕ ਆਪ ਹੀ ਦੇਖਦਾ ਰਹਿੰਦਾ ਮੇਰਾ ਬੈਂਕ ਹੈਗਾ SBI, ਮੈਂ ਯੈਸ ਬੈਂਕ 'ਚੋਂ ਪੈਸੇ ਕਢਵਾ ਲਿਆ ਆ, ਯੈਸ ਬੈਂਕ ਵਾਲੇ ਆਪ ਹੀ ਦੇਖਣਗੇ ਮੇਰੇ SBI ਤੋਂ ਪੈਸੇ ਲੈਣੇ ਆ ਨਹੀਂ ਲੈਣੇ। ਹੋ ਸਕਦਾ ਹੈ ਜਿਵੇਂ ਮੈਂ ਯੈਸ ਬੈਂਕ 'ਚੋਂ ਪੈਸੇ ਕਢਵਾ ਲਿਆ ਆ, ਮੈਂ SBI ਦਾ ਬੰਦਾ, ਯੈਸ ਬੈਂਕ ਵਾਲੇ ਬੰਦੇ ਵੀ ਤਾਂ SBI ਦੇ ATM 'ਚੋਂ ਪੈਸੇ ਕਢਵਾ ਸਕਦੇ ਨੇ, ਉਹ ਆਪਸ 'ਚ ਸੈਟ ਆਫ ਹੋ ਜਾਂਦਾ। ਅੱਛਾ ਕਈ ਵਾਰ ਨਹੀਂ ਵੀ ਹੁੰਦਾ ਤਾਂ ਹਫਤੇ 2 ਹਫਤੇ ਜਦੋਂ ਵੀ ਟਾਈਮ ਕੱਢਦੇ ਨੇ, ਇਹ ਸੈਟਿੰਗ ਕਰ ਲੈਂਦੇ ਸਾਰੇ। ਠੀਕ ਹੈ, तो सारे बैंक आपस जुड़े हुए नहीं। क्लीयरिंग हाउस फैसिलिटी अपन नीचे करते हैं। ठीक है भी फॉर एग्जांपल एक चैक की गल करना कर नीचे आ जाता पर सुपरवाइजरी रोल ਦੇ ਵਿੱਚ ਜਿਹੜਾ ਬੈਂਕ ਹੈ ਉਹ ਇਨਸ਼ੋਰ ਕਰਦਾ ਹੈ ਕਿ ਹਰ ਇੱਕ ਬੈਂਕ ਇਸ ਗੱਲ ਨੂੰ RBI ਨੇ ਜੋ ਵੀ ਆਰਡਰ ਨਿਰਦੇਸ਼ ਜੋ ਆਗਿਆ ਦਿੱਤੀ ਹੈ ਉਸਦੀ ਪਾਲਣਾ ਹੋਵੇ, ਚਾਹੇ ਉਹ CRR ਜਾਂ SLR ਨਾਲ ਰਿਲੇਟਡ ਹੈ, ਕੈਸ਼ ਰਿਜ਼ਰਵ ਰੇਸ਼ੋ ਜਾਂ ਸਟੈਚੂਟਰੀ ਲਿਕੁਇਡਿਟੀ ਰੇਸ਼ੋ। ਸੈਂਟਰਲ ਬੈਂਕ ਕਦੇ ਵੀ CRR SLR ਨੂੰ ਚੇਂਜ ਕਰ ਸਕਦਾ ਜਦੋਂ ਇਹਨੂੰ ਜ਼ਰੂਰਤ ਹੋਵੇ, ਜਦੋਂ ਵੀ ਇਹਨੇ ਡਿਜ਼ਾਇਰਡ ਅਚੀਵਮੈਂਟ ਕਰਨੀ ਹੋਣ, ਟਾਰਗੇਟ ਚੇਂਜ ਕਰਨੇ ਹੋਣ ਜਾਂ ਕੁਝ ਵੀ ਮਹਿੰਗਾਈ ਸਸਤਾਈ ਜਿਵੇਂ ਵੀ ਕਰ ਸਕਦਾ। ਨੰਬਰ 4 ਪੁਆਇੰਟ, ਲੈਂਡਰ ਆਫ ਦੀ ਲਾਸਟ ਰਿਜ਼ੋਰਟ। ਫॉर एग्जांपल मैं बैंक से लोन लैन गया, बैंक ने मैनू लोन देता, ठीक है, बट मैनू इन्ना लोन चाहिए कि बैंक नहीं दे सकता, तो वो बैंक ने दूसरे बैंक तो लोन ले लिया। फॉर एग्जांपल एक बैंक नूं ही इन्ना लोन चाहिए जिसनों कोई लोन ही ना दे सके, तो जदों भी बच्चे किसी भी बड़ी संस्था या बड़े बैंक नूं या किसी नूं लोन की जरूरत होवे तो RBI उसनूं लोन दिंदा है, क्योंकि जदों सारे रास्ते बंद हो जाते हैं लोन के तो RBI लोन दिंदा है। तैनू लैंडर ऑफ द लास्ट रिजोर्ट बोलते हैं, मतलब फिर लास्ट सहारा यही है। मतलब जदों कमर्शियल बैंक फेल हो जाए फाइनैशियल अकोमोडेशन च एनीवेयर, मतलब कोई पेमेंट वगैरह करन जी बैंक फेल हो जाए या जिमें भी, तो सेंट्रल बैंक उसका सहारा बनता, उसका लास्ट रिजोर्ट बनता, उसका लास्ट हल बनता है। सेंट्रल बैंक एडवांस दिंदा है लोन वगैरह, ठीक है, बैंक्स नूं सिक्योरिटीज़ के बेस पे, तो यह एमरजेंसी सिचुएशन च पैसे दिंदा है। ठीक है, किसी भी तरह की बैंकिंग सिस्टम के कोई कमी आती है, एमरजेंसी आती है, समस्या आती है या कोई भी दिक्कत आती है, तो उत्थे बच्चे RBI लास्ट सहारा बनता है, लास्ट रिजोर्ट बनता है। ठीक है, ये मनी मार्केट नूं स्टेबल रखने दे विच भी पूरा जोर लगांदा है RBI। नंबर 5, कस्टडीयन ऑफ फॉरेन एक्सचेंज। जिन्ना भी फॉरेन करंसीज का जखीरा है, स्टॉक है, वो सारे का सारा बच्चे किसी भी कंट्री की करंसी वो सारा फॉरेन एक्सचेंज रिजर्व जो है वो सारा RBI मैनेज करता है, कस्टडीयन है, मतलब इत्थे रखा जाता वो पैसा। ठीक है, तो बच्चे ये उन्होंने मैनेज करता है इंटरनेशनल मनी मार्केट के विच। मैनेज फ्लोटिंग रेफर टू, मतलब जो कोई भी फॉरेन एक्सचेंज रिलेटेड सेल परचेज है उसदे अच्छा करंसी दे विच उतार चढ़ाव आता है, डॉलर्स, पाउंड्स, रियाल, बहुत ज़्यादा युआन, रेनमिन, ठीक है, उसदे विच स्थिरता लैके आने की कोशिश करता ताकि डोमैसटिक करंसी दे नाल रिलेशन रखते हुए यह एक स्टेबल रहे, एक्सचेंज सही बनया रहे। वध जाती जे कोई करंसी उन्होंने फिर वधन भी नहीं दिंदा, जे घटदी उन्होंने घटन भी नहीं दिंदा, मतलब एक कंट्रोल दे विच रखने की कोशिश करता है फॉरेन एक्सचेंज रिजर्व नूं RBI, क्योंकि बच्चे कोई चीज़ वध घट जाती है फिर यह कंट्रोल तो बाहर हो जाती है। अज भी देखो, अज कैनेडियन डॉलर 55, USA 80 या 74 76 नेड़े नेड़े किते फिरदा। किसी ना किसी तरीके नाल RBI गेम प्ले करके इनू होर ज़्यादा महंगा होने तो रोकता है फॉरेन करंसी नूं, और अपनी इंडियन करंसी की डिवैल्यूएशन नहीं होने देता। इस तरह मैनेजमेंट करता है। ठीक है, फ्लोटिंग होता है मतलब तैरना जो भी है। ठीक है बच्चे, क्लीयरिंग हाउस फंक्शन आप पहला गल कर चुके हैं। क्लीयरिंग हाउस फंक्शन एक एग्जाम्पल नाल समझाने, बैंक A ने एक चैक रिसीव किया 10,000 रुपये का। हुण जिस बैंक ने चैक रिसीव किया वो बैंक ने पैसे लेने हैं, लेकिन वो चैक किसी होर बैंक का है, बैंक कोई होर है, मान लो बैंक B है। ए बैंक ने जिहड़ा चैक रिसीव किया वो चैक बैंक B ने कटिया सी। ठीक है,
किने चैक कट्टिया सी? बैंक बी ने। और बैंक बी ने एक चैक रिसीव किया, हुण दूसरा बैंक है 15,000 रुपये का, वो 15,000 रुपये का चैक जो बैंक बी ने रिसीव किया वो पेमेंट बैंक ए नहीं करनी है, क्योंकि वो बैंक ए दे बंदे नहीं कट्टे है या बैंक ए नहीं कट्टे है, ठीक है, ए नहीं कट्टिया बैंक ने, या ए बैंक के किसी बंदे ने कट्टिया, मतलब उस किसी कस्टमर ने जिसका खाता है उस बैंक तो बैंक ए एंड बी दोनों के अकाउंट्स कितने ने? सेंट्रल बैंक। मैं तुम्हें पहले दसिया सीगा। हुणे तो गल वो होगी भी ए बैंक ने बी बैंक तो 10,000 लेने, बी बैंक ने ए बैंक तो 15,000 रुपये लेने हैं, जो एग्जाम्पल है। बी बैंक ने ये बैंक तो 15,000 लेने। ए और बी दोनों बैंकों का सेंट्रल बैंक के विच खाता है, तो चैक है जोड़े बोथ द बैंक्स के वो क्लीयर हो जाएंगे सेंट्रल बैंक के अकाउंट के थ्रू या सेंट्रल बैंक की हेल्प नाल। इस तरह जो सेंट्रल बैंक है वो एक्ट करता है क्लीयरिंग हाउस फंक्शन के तौर पर, ताकि दो बैंकों को आपस दे विच कैश वगैरह का ट्रांसफर ना करना पवे और अवॉइड हो जाए वो ट्रांसफर, और यह रिड्यूस करता है कैश के लेन देन तो, कैश की जरूरत तो, कैश की जरूरत ना पवे। बस वही गल होगी भी मैं थोनू 10,000 देना है और थोड़े तो मैं 15,000 लेना भी है, फिर तुसी मैनू 5,000 दे दो ना, गल मुक्की। छड्डो मैं 10,000 इकट्ठा करूँगा, तुसी 15,000 इकट्ठा करोगे, कैश की गल ही नहीं करते। एंट्री आ जाऊगी, शो हो जाऊगी कि मैं थोनू 10 देना, तुसी मैनू 15 देना, 5 मेरे कन्नै आ गए, बस गल खत्म। तो यह RBI जे है, RBI एक मेन बाबा बन के, मेन वो कॉमन मैन बन के दो बैंकों का सैटलमेंट करता है, तो होंगे इनू क्लीयरिंग हाउस फंक्शन कहते हैं। बस ये सीधा समझ लियो भी बैंक आपस में जुड़े हुए नहीं तो RBI की वजह जुड़े हुए नहीं, एक बैंक ने दूसरे बैंक तो की लेना है। आई थिंक तुसीं जे किसी होर ATM की मशीन च पैसे डिपोजिट कराने थोड़े बैंक च जाके डिपोजिट हो जाते हैं, वो कैश सच्ची नहीं मूव करता है, वो बस इदा गल्लां बातां च आपस में सैट ऑफ हो जाता है, उन्होंने क्लीयरिंग हाउस फंक्शन कहते हैं। इस तो अलावा बच्चे RBI का अगला काम है उधार नूं कंट्रोल करना। उधार मार्केट से ज़्यादा जे वधाउणा है तो वधा भी सकता RBI, जे मार्केट च उधार घटाउणा है तो मार्केट च RBI उधार घटा भी सकता है। इनू क्रेडिट कंट्रोल का फंक्शन कहते हैं। तो प्रिंसीपल फंक्शन सेंट्रल बैंक का यही है भी पैसे नूं कंट्रोल करना, उधार नूं कंट्रोल करना। तो पैसे की सप्लाई इनक्रीज कर दिंदा RBI जो मंदी होंदी है, सस्ताई होंदी है। आप मनी चैप्टर कर चुके गल। RBI जिहड़ा हैगा वो पैसे की सप्लाई वधा दिंदा है जदों मंदी हुंदी है, और पैसे की सप्लाई घटा दिंदा है जदों महंगाई हुंदी है। तो RBI पैसे नूं कंट्रोल करदा है, उधार नूं कंट्रोल करदा है विद द हैल्प ऑफ कमर्शियल बैंक। क्रेडिट क्रिएशन घटाना, क्रेडिट क्रिएशन वधाना, आप पिछे गल तो करके आते हैं। ब्याज के रेट नाल छेड़खानियां करनियां, CRR नाल छेड़खानियां करनियां। अगे अपने को पॉइंट है, मैं शॉर्टकट से दसूँगा, कोई बड़े औखे पॉइंट नहीं है। तो महंगाई के टाइम पर बैंक की करता है, सस्ताई के टाइम पर की करता है, आप कर चुके। सेंट्रल बैंक तो कमर्शियल बैंक डिफरेंस की है बच्चे? सेंट्रल बैंक सब तो टॉप का बैंक है, कमर्शियल बैंक बच्चे एक नॉर्मल छोटा जनरल पब्लिकली बैंक है। पब्लिक नूं ऑफर करता है लोन, पब्लिक तो डिपॉजिट एक्सेप्ट करता है, कंजप्शन इन्वेस्टमेंट। जबकि सेंट्रल बैंक है जोड़ा वो बच्चे सेंट्रल बैंक सेंट्रल लैवल के काम करता है, सेंट्रल गवर्नमेंट के काम करता है, और सारे कमर्शियल बैंक का बाप है वो ये अंडर काम करते हैं सेंट्रल बैंक के। सेंट्रल बैंक जोड़ा है वो मनी की सप्लाई नूं कंट्रोल करता है, रेगूलेट करता है, मनी सप्लाई भी करता है। जबकि कमर्शियल बैंक जोड़ा है वो जस्ट सप्लाई ऑफ मनी करता है बाय वे ऑफ क्रेडिट क्रिएशन। अब पीछे कर चुके हैं बच्चे पॉइंट, इस करके कोई ज़्यादा इन्ने इंपॉर्टेंट वाले पॉइंट नहीं है। सेंट्रल बैंक एक कस्टडी ने फॉरेन एक्सचेंज रिजर्व का मतलब फॉरेक्स का मैनेज करता है, फॉरेन करेंसी फॉरेन एक्सचेंज रिजर्व सिस्टम। कमर्शियल बैंक इज नॉट ए कस्टडियन ऑफ फॉरेन एक्सचेंज, ठीक है, या फॉरेन रिजर्व। हाउ ये डील करता है सेल एंड परचेज ऑफ फॉरेन एक्सचेंज फॉर द पर्पज ऑफ प्रॉफिट।
ਸੈਂਟਰਲ ਬੈਂਕ ਹੈ ਜਿਹੜਾ ਬੱਚੇ ਉਹ ਨੋਟ ਛਾਪਦਾ ਹੈ, ਨੋਟ ਇਸ਼ੂ ਉਹਦੇ ਕੋਲ ਕਰੰਸੀ ਛਾਪਣ ਦੀ ਫੁੱਲ ਪਾਵਰ ਹੈ, ਲੇਕਿਨ ਇਸ ਤਰ੍ਹਾਂ ਦੀ ਕੋਈ ਪਾਵਰ ਕਮਰਸ਼ੀਅਲ ਬੈਂਕ ਕੋਲ ਨਹੀਂ ਹੈਗੀ ਹੈ। ਇਟ ਇਜ਼ ਨਾਟ ਅ ਕਰੰਸੀ ਅਥਾਰਟੀ। ਸੈਂਟਰਲ ਬੈਂਕ ਫੋਕਸ ਕਰਦਾ ਹੈ ਗਰੋਥ ਤੇ ਸਟੈਬਿਲਿਟੀ ਆਫ ਦੀ ਇਕੋਨਮੀ ਤੇ, ਦੇਸ਼ ਦੇ ਵਿਕਾਸ ਤੇ ਦੇਸ਼ ਦੀ ਸਥਿਰਤਾ ਤੇ। ਕਮਰਸ਼ੀਅਲ ਬੈਂਕ ਦਾ ਆਪਣਾ ਮੋਟਿਵ ਹੁੰਦਾ ਕਿ ਮੈਂ ਪ੍ਰੋਫਿਟ ਕਿਵੇਂ ਕਮਾਵਾਂ, ਪ੍ਰੋਫਿਟ ਮੈਕਸਿਮਾਈਜੇਸ਼ਨ ਉਹਦਾ ਪਰਪਸ ਹੁੰਦਾ। ਹੁਣ ਬੱਚੇ ਆਰਬੀਆਈ ਕਿਸ ਤਰ੍ਹਾਂ ਪੈਸੇ ਦੀ ਸਪਲਾਈ ਜਾਂ ਚੀਜ਼ਾਂ ਨੂੰ ਆਰਬੀਆਈ ਕਿਸ ਤਰ੍ਹਾਂ ਕੰਟਰੋਲ ਕਰਦਾ, ਕ੍ਰੈਡਿਟ ਸਪਲਾਈ ਜਾਂ ਕਿਸ ਤਰ੍ਹਾਂ, ਠੀਕ ਹੈ। ਤਾਂ ਆਰਬੀਆਈ ਕੋਲ ਦੋ ਤਰ੍ਹਾਂ ਦੇ ਹਥਿਆਰ ਨੇ, ਇੰਸਟਰੂਮੈਂਟ ਜਿਹਨੂੰ ਅਸੀਂ ਬੋਲਦੇ ਹਾਂ, ਕੁਆਂਟੀਟੇਟਿਵ ਇੰਸਟਰੂਮੈਂਟ ਐਂਡ ਕੁਆਲਿਟੇਟਿਵ ਇੰਸਟਰੂਮੈਂਟ। ਤਾਂ ਕੁਆਂਟੀਟੇਟਿਵ ਇੰਸਟਰੂਮੈਂਟ ਬਾਰੇ ਅਸੀਂ ਗੱਲ ਕਰਦੇ ਹਾਂ, ਜਿਸ ਨੂੰ ਅਸੀਂ ਪਰਿਮਾਣਾਤਮਕ ਪ੍ਰਪੱਤਰ ਬੋਲਦੇ ਹਾਂ ਉਧਾਰ ਨੂੰ ਕੰਟਰੋਲ ਕਰਨ ਲਈ। ਤਾਂ ਕੁਆਂਟੀਟੇਟਿਵ ਇੰਸਟਰੂਮੈਂਟ ਵਿੱਚ ਬੈਂਕ ਰੇਟ ਆ ਗਿਆ, ਠੀਕ ਹੈ ਬੱਚੇ। ਬੈਂਕ ਰੇਟ ਮਤਲਬ ਵਿਆਜ ਦਾ ਰੇਟ। ਦੇਖੋ ਬੱਚੇ ਤੁਸੀਂ ਲੋਨ ਲਿਆ ਹੋਇਆ, ਵਿਆਜ ਦਾ ਰੇਟ ਵੱਧ ਗਿਆ, ਤੁਸੀਂ ਲੋਨ ਮੋੜੋਗੇ ਜਾਂ ਹੋਰ ਲਓਗੇ? ਸਰ ਵਾਪਸ ਮੋੜਾਂਗੇ। ਲੋਨ ਵਾਪਸ ਕਰਨ ਦੀ ਕੋਸ਼ਿਸ਼ ਕਰੋਗੇ, ਕੰਜ਼ਪਸ਼ਨ ਘਟਾਓਗੇ, ਤੁਸੀਂ ਕਹੋਗੇ ਚਲੋ ਕੱਪੜੇ ਬਾਅਦ ਚੋਂ ਲੈ ਲਾਂਗੇ, ਕਾਰ ਬਾਅਦ ਚੋਂ ਲੈ ਲਾਂਗੇ, ਜਾਂ ਨਵਾਂ ਹੋਰ ਬੜਾ ਖਰਚਾ ਬਾਅਦ ਚੋਂ ਕਰ ਲਾਂਗੇ, ਪਹਿਲਾਂ ਲੋਨ ਮੋੜ ਦਿਓ ਕਿਉਂਕਿ ਬੈਂਕ ਦਾ ਰੇਟ ਵੱਧ ਗਿਆ। ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਬੈਂਕ ਰੇਟ ਨੂੰ ਵਧਾ ਕੇ ਬੈਂਕ ਲੋਨ ਦੇਣਾ ਬੰਦ ਕਰ ਦਿੰਦਾ ਔਰ ਦਿੱਤੇ ਹੋਏ ਲੋਨ ਵਾਪਸ ਮੋੜਨੇ ਸ਼ੁਰੂ ਹੋ ਜਾਂਦੇ ਨੇ ਔਰ ਲੋਕਾਂ ਕੋਲ ਪੈਸਾ ਘਟਣਾ ਸ਼ੁਰੂ ਹੋ ਜਾਂਦਾ। ਕਿਉਂ ਘਟਦਾ ਲੋਕਾਂ ਕੋਲ ਪੈਸਾ? ਕਿਉਂਕਿ ਅਸੀਂ ਘਟਾਉਣਾ ਚਾਹੁੰਦੇ ਹਾਂ ਪੈਸਾ ਲੋਕਾਂ ਕੋਲ, ਕਿਉਂਕਿ ਮਹਿੰਗਾਈ ਬਹੁਤ ਵਧੀ ਹੋਈ ਹੈ ਔਰ ਮਹਿੰਗਾਈ ਵਧਣ ਦਾ ਕਾਰਨ ਇਹ ਹੈ ਕਿ ਲੋਕਾਂ ਕੋਲ ਪੈਸਾ ਜ਼ਿਆਦਾ ਹੈ ਬਹੁਤ, ਤਾਂ ਪੈਸਾ ਰਿਡਿਊਸ ਕਰਨਾ ਪੈਣਾ। ਤਾਂ ਬੈਂਕ ਰੇਟ ਵਧਾ ਕੇ ਅਸੀਂ ਵਧੀ ਹੋਈ ਮਹਿੰਗਾਈ ਨੂੰ ਕਾਬੂ ਕਰ ਸਕਦੇ ਹਾਂ ਕਾਫੀ ਹੱਦ ਤੱਕ ਔਰ ਪੈਸੇ ਦੀ ਸਪਲਾਈ ਨੂੰ ਘਟਾ ਦਾਂਗੇ ਨਾ ਮਾਰਕੀਟ ਚੋਂ। ਔਰ ਬਿਲਕੁਲ ਇਹਦੇ ਉਲਟ ਬੈਂਕ ਰੇਟ ਘਟਾ ਕੇ ਜਿਹੜੇ ਲੋਕ ਪੈਸੇ ਨਹੀਂ ਖਰਚ ਰਹੇ ਜਾਂ जिन को पैसा है नहीं उन्होंने असी ऑफर कर रहे हैं कि अरे भाई बैंक रेट कम है, लोन ले जाओ, सस्ता सस्ता लोन ले जाओ। तो जिसने लोन लिया भी नहीं होगा वो भी लोन ले लेगा कि यार मेरे को लोन चाहिए भाई, मेरे को कार लेनी है, मेरे को घर लेना है, मेरे को फलाना, मेरे को काम शुरू करना है यार, ब्याज का रेट कम तो है भाई। तो बच्चे बैंक रेट जो है उसके हिसाब से अगे बच्चे पेज से थोड़े एरो वगैरह मार के सारा येलो कलर जो भी है करा हुआ है, काफ़ी सुंदर डिजाइनिंग, ईजी है, बड़ा आराम ਨਾਲ ਲਾਈਨ ਬਾਈ ਲਾਈਨ ਅੰਡਰਸਟੈਂਡ ਕਰਨਾ ਪੜਨਾ ਹੈ ਨਾ। ਪਤਾ ਚੱਲੇ ਮੈਨੂੰ ਪੁੱਛਣਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਓਪਨ ਮਾਰਕੀਟ ਆਪਰੇਸ਼ਨਸ, ਹੁਣ ਓਪਨ ਮਾਰਕੀਟ ਆਪਰੇਸ਼ਨਸ ਕੀ ਹੈ? देखो लोगों को पैसे होंगे ने, लोगों को जब वाधू पैसे होंगे सरकार उन्होंने लालच देती है कि आओ हमारी कोई स्कीम है उसमें पैसे लगाओ, इन्वेस्ट करो। तुमको लालच देते हैं, गवर्नमेंट लालच देती है दोनों बच्चे। नेशनल सेविंग सर्टिफिकेट खरीद लो, नेशनल सेविंग स्कीम में पैसे डाल लो। अरे भाई बहुत तरह की स्कीमें हैं, नेशनल बॉन्ड्स, मतलब बहुत तरह की स्कीमें, बहुत बहुत कुछ है। तो आपके पास पैसा ज़्यादा है, गवर्नमेंट आपको स्कीम देती है, अरे भाई आओ मेरे में पैसा लगाओ, तुम खरीदो सही यार। तो आप लोग लालच में आके क्या करते हो, चीज़ें खरीद लेते हो। चीज़ें क्या होते हैं? कागज़ होते हैं भाई, कागज़ के टुकड़े। या तो आप गवर्नमेंट को लोन दोगे या कुछ शेयर वेंचर बॉन्ड्स खरीदोगे, सिक्योरिटीज खरीदोगे, कोई स्कीम में पैसा इन्वेस्ट करके बैठ जाओगे, तो सरकार ने लालच देके आपके पास का ज़्यादा वाला पैसा आपसे छीन लिया ना। छीन लिया मतलब थोड़ी देर के लिए, साल 2 साल 4 साल 3 साल 5 सालों के लिए कम से कम आपसे लेके रख लिया ना। तो महंगाई तो काबू में आ गई ना, आपने लालच में आके अपने पैसे इन्वेस्ट कर दिए ना, तो महंगाई को काबू कर लिया। इसको ओपन मार्केट ऑपरेशन बोलते हैं। तो जब लोगों के पास ज़्यादा पैसा आता है तो लालच देती है गवर्नमेंट कि आप मेरे को पैसा दे दो। ये कई स्कीमें, कुछ स्कीमों के मैं नाम आपको बता ही दिए, बाकी स्कीमें बहुत हैं, देख लियो। तो मार्केट में, देश में, इकोनॉमी में लोगों के पास ज़्यादा पैसा जो वो छीन लिया और उनके पास लिक्विडिटी कम हो गई और महंगाई कम हो जाएगी। क्योंकि लोगों के पास पैसा ही कम होगा तो वो खर्चेंगे कहाँ? खर्चेंगे नहीं तो लोगों की चीज़ें नहीं बिकेंगी। जो लोग महंगी महंगी चीज़ें करके बैठे थे उनको अपनी चीज़ें सस्ती करनी पड़ेंगी, या उन्होंने अपनी चीज़ें सस्ती कर ली। तो बिल्कुल इसी के उलट जब लोगों के पास कम पैसा होता है तो सरकार उनको कहती है कि भाई अपने पैसे वापस ले लो, बड़े हुए पैसे वापस ले लो अपने। ओपन मार्केट ऑपरेशन है, वही स्कीम से पैसे उतर जाते हैं और वही स्कीम से आपको अच्छे ज़्यादा मोटे पैसे मिलते हैं और आप खर्चा करना शुरू कर देते हो, परचेज करना शुरू कर देते हो, डिमांड इंक्रीज कर देते हो, क्योंकि सस्ताई बहुत हुई या मंदी हुई या काम ही नहीं चल रहा कोई। तो आप डिमांड करते हो तो क्या होता है फिर? मार्केट बूस्ट होने लग जाती है और सप्लाई ऑफ मनी इंक्रीज हो जाती है। तो ओपन मार्केट ऑपरेशन में ये सब बातें हैं। तो लिक्विडिटी को सॉक कर लेना, ज़्यादा पैसा है तो छीन लो भाई, ओपन मार्केट लालच दे दो, लालच वापस कर दो भाई, ले लो अपने पैसे ले लो। बहुत ही आसान चीज़ें हैं, सिंपल स्कीम्स कहीं हैं। इंटरनेट पे आप ओपन करोगे तो गवर्नमेंट की बहुत स्कीम्स हैं,
सीनियर सिटीजन स्कीम, पोस्ट ऑफिस स्कीम, फलाना स्कीम, तिमका, बहुत स्कीम है। अभी मैं स्कीम्स नहीं बता रहा यहाँ पे, अभी मैं आपको ये समझा रहा हूँ कि ओपन मार्केट ऑपरेशन की हैं। तो ओपन मार्केट ऑपरेशन में आउटराइट या रेपो लिख रखा है। आउटराइट ओपन मार्केट ऑपरेशन में ये परमानेंट नेचर की होती हैं, ठीक है। और दूसरी जो है वो रेपो ओपन मार्केट ऑपरेशन है, ठीक है। इसमें फिर रीपरचेज एंड रीसेल सिक्योरिटीज का जो होता है ना, वो प्रॉमिस रहता है, लेकिन उसमें आउटराइट ओपन मार्केट में नहीं रहता, ठीक है। समझ आई बात? सिंपल वर्ड मीनिंग होते हैं, थोड़े थोड़े, थोड़ा सा खुद भी पढ़ने की कोशिश करो, ठीक है। एक होता है रेपो रेट। देखो बच्चे, आरबीआई जो बैंक है उसनों, आरबीआई बैंक ਨੂੰ भी पैसे की जरूरत पैंदी है। ਜਦੋਂ आरबीआई बैंक ਨੂੰ पैसे की जरूरत पैंदी है तो कमर्शियल बैंक तो उधार ले ਲੈਂਦਾ है। ਜਦੋਂ कमर्शियल बैंक ਨੂੰ उधार की जरूरत पैंदी है तो कमर्शियल बैंक आरबीआई बैंक ਕੋਲੋਂ उधार ले ਲੈਂਦਾ है, ठीक है। ਤਾਂ ਆਰਬੀਆਈ ਜਿਸ ਰੇਟ ਦੇ ਉੱਤੇ ਕਮਰਸ਼ੀਅਲ ਬੈਂਕਸ ਨੂੰ ਲੋਨ ਪ੍ਰੋਵਾਈਡ ਕਰਦਾ ਹੈ ਈਜ਼ੀ ਵੇ 'ਚ, ਸਸਤਾ ਰੇਟ ਤੇ ਜਾਂ ਜ਼ਿਆਦਾ ਜੋ ਵੀ ਰੇਟ ਹੈ, ਉਹ ਬਾਅਦ ਦੀ ਗੱਲ ਕਰਦੇ ਆ, ਉਸ ਨੂੰ ਅਸੀਂ ਰੈਪੋ ਰੇਟ ਬੋਲਦੇ ਆ। देखो बच्चे, इन सिंपल वर्ड्स, जे आरबीआई ज़्यादा लिक्विडिटी क्रिएट करना चाहता है, मार्केट से ज़्यादा पैसा सुटना चाहता है, तो आरबीआई की करूँगा बच्चे, आरबीआई सस्ता कर दूगा रेपो रेट नू और कमर्शियल बैंक्स नू ईजीली लोन दे दूगा। और कमर्शियल बैंक अपने पैसे तक खत्म करके लोन दे चुके, कमर्शियल बैंक अपने उन्होंने को जो था पैसा वो अपना लोन दे चुके कि भाई तुम ले लो। अब कमर्शियल बैंक के पास पैसे ही खत्म हो चुके, तो फिर वो आरबीआई से पैसे उधार ले लेंगे रेपो रेट से। रेपो रेट अगर ज़्यादा हुआ तो फिर कमर्शियल बैंक ये पहल नहीं करेगा, ये स्टेप नहीं उठाएगा। तो बच्चे सीधा सीधा पॉइंट ये आ रहा है कि रेपो रेट की हैल्प नाल लिक्विडिटी नू कंट्रोल कर सकता है आरबीआई, ओके। तो एक तरह का रीपरचेज रेट है, ठीक है, कि आप कोई बात नहीं भाई, आप मेरे से, आरबीआई बोल रहा है कि मेरे से आप उधार ले लो कमर्शियल बैंक, मेरे को इतने % ब्याज दे देना। जो बच्चे आरबीआई सिंपल ही है, इन्हों इन्फ्लेशन किमें यूज़ कर सकते हो। मैं मनी चैप्टर के हालांकि दस चुकिया, पहला मनी चैप्टर सुनो ध्यान नाल, दैन आफ्टरवर्ड बैंकिंग सुनियो, मैं वो दस्या होया चंगी तरह रेपो रिवर्स रेपो। मैं रिपीट के हल्का तां कर रहे हैं, तुहानूं पता है चीज़ों का। और इन अदर वर्ड्स आरबीआई जो है वो इशू करता है लोन चैक टू द कमर्शियल बैंक बाय बाइंग दैम द गवर्नमेंट सिक्योरिटी बट इट कैरीज एग्रीमेंट। तुसी मेन सीधी जी गल बस रेपो रेट च ये गल याद रखो कि रेपो रेट आरबीआई कमर्शियल बैंक नू जिस रेट ते दिंदा है पैसा उधार, और कमर्शियल बैंक जिस रेट ते वापस लैंदा है। कमर्शियल बैंक आरबीआई नू जदों लोन दिंदा है वो जिहड़े रेट ते दिंदा उहनूं रिवर्स रेपो रेट कहंदे, इहनूं रिवर्स रेपो रेट कहंदे, रिवर्स रीपरचेज रेट कहंदे आ, ठीक है। फिर वो जिहड़े पैसे दा लेन देन है वो सिक्योरिटीज़ दे विच हो सकदा है, डिबेंचर्स च हो सकदा है, शेयर्स च हो सकदा है। सिक्योरिटीज़ की हुंदी है? सिक्योरिटीज़ हुंदे ने स्कीम दे विच पैसा लगाना, गवर्नमेंट दी कोई स्कीम है उहदे विच पैसा लगा लो, कागजां दी गल करदा मैं। तुसीं सारे बच्चे शेयर कैपिटल पढ़े हुए हो, तुहानूं पता है शेयर कैपिटल, शेयर्स, डिबेंचर्स, बॉन्ड्स, गवर्नमेंट सिक्योरिटीज़, गवर्नमेंट स्कीमां दे विच पैसा लग्या होना, तो उस तरह दी मैं गल्लां कर रहा। तो महंगाई सस्ताई च किस तरह रिवर्स रेपो रेट वर्क करता है, तो रिवर्स रेपो रेट बच्चे उत्थे गल आ गई कि आरबीआई नूं पैसे की जरूरत है, लोग पैसा लै नहीं रहे उधार, तो आरबीआई नूं पैसे दे दो, कमर्शियल बैंक आरबीआई नूं पैसे दे दूगा क्योंकि वह बाहर लोन लग नहीं रहा या किमें भी। तो आरबीआई जड़ा रेट कमर्शियल बैंक नूं प्रोवाइड करता है ब्याज का, दैट इज द रिवर्स रेपो रेट, ठीक है। तो रिवर्स रेपो रेट जो घटता है, फॉल इन रिवर्स रेपो रेट, ठीक है, तो लैस फंड्स आर पार्कड बाय कमर्शियल बैंक। जे कमर्शियल बैंक नूं घट रेट मिलूगा ब्याज का आरबीआई कोलों क्योंकि रिवर्स रेपो रेट घट है, तो आरबीआई दे कोल पैसा उधार घट रखणगे कमर्शियल बैंक, और ये पैसा बाहर लोगों को ज़्यादा मिलूगा, ठीक है। तो सप्लाई ऑफ मनी इंक्रीज हो जाऊगा, डिफ्लेशन कंट्रोल हो जाऊगा। सेम ये उल्ट जो राइज इन रिवर्स रेपो रेट है तो एक कमर्शियल बैंक बाहर लोगों को उधार देने की बजाय आरबीआई को ज़्यादा उधार देगा क्योंकि आरबीआई एक तरह का पैसा खिंच रहा है और सप्लाई ऑफ मनी डिक्रीज हो रही है मार्केट, और इन्फ्लेशन कंट्रोल होगा इस हेल्प नाल, इस पॉइंट नाल, ठीक है। और रेपो रेट बारे तो असीं गल कर चुके।
ਜਦੋਂ ਰੈਪੋ ਰੇਟ ਇਨਕਰੀਜ਼ ਹੋ ਜਾਂਦਾ ਤਾਂ ਰਾਈਜ਼ ਇਨ ਕੋਸਟ ਆਫ ਕੈਪੀਟਲ। ਕੋਸਟ ਆਫ ਕੈਪੀਟਲ ਦਾ ਮਤਲਬ ਹੁੰਦਾ ਹੈ ਲੋਨ ਲੈਣਾ ਮਹਿੰਗਾ ਹੋ ਜਾਣਾ, ਉਧਾਰ ਲੈਣਾ ਮਹਿੰਗਾ ਹੋ ਜਾਣਾ, ਦੈਟ ਇਜ਼ ਰਾਈਜ਼ ਇਨ ਕੋਸਟ ਆਫ ਕੈਪੀਟਲ। ਤਾਂ ਉਧਾਰ ਲੋਕ ਘੱਟ ਰਹਿਣਗੇ, ਠੀਕ ਹੈ, क्योंकि रेपो रेट बढ़ गया। रेपो रेट बढ़ गया तो मतलब अरे मैं आगे से महंगी चीज़ लेके तुमको दूंगा तो तुमसे भी तो ज़्यादा ही रेट ले लूँगा ना। तो आरबीआई तो जे मैनू वध रेट से मिलूगा तो मैं अगे लोगों को भी वध रेट से दूंगा। मैं रेपो रेट की गल करते हैं, थोड़े येलो कलर की पट्टी के लिखा है राइज इन कॉस्ट ऑफ कैपिटल। फिर लोग कहेंगे यार अच्छा उधार महंगा हो गया, फिर असी उधार लेंदा नहीं। डियर मनी पॉलिसी बोलते हैं असी। ਡੀਅਰ ਮਨੀ ਪॉलिसी मतलब पैसा औखा कर दो, मार्केट 'ਚ सप्लाई पैसे की डाउन कर दो, मार दो सप्लाई ਨੂੰ खत्म कर दो, डिक्रीज कर दो, पैसा महंगा कर दो। डियर मनी पॉलिसी। चीप मनी पॉलिसी ये ऑपोजिट है, सस्ता कर दो पैसा। अरे तुमको लोन चाहिए तुम आ जाओ, तुम जिसको नहीं चाहिए वो भी ले लो लोन। मार्जिन रिक्वायरमेंट भी रिड्यूस करता, उसनों चीप मनी पॉलिसी बोलते हैं, पैसा सस्ता कर देना। ਹੁਣ ਪੈਸਾ ਕੋਈ ਚੀਜ਼ ਥੋੜੀ ਹੈ ਕਿ ਇਹ ਸਸਤੀ ਹੋਗੀ ਮਹਿੰਗੀ ਹੋਗੀ, ਹਾਲਾਂਕਿ ਪੈਸਾ ਚੀਜ਼ ਹੀ ਹੈ। ਜੇ ਉਧਾਰ ਲੈਣ ਜਾਂਦੇ ਆ ਤਾਂ ਉਹਦੇ ਵਿਆਜ ਦੇਣਾ ਪੈਂਦਾ ਹੈ, ਤਾਂ ਉਹ ਮਹਿੰਗਾ ਵੱਧ ਵਿਆਜ ਦੇਣਾ ਪੈਂਦਾ। ਡੀਅਰ ਮਨੀ ਮਹਿੰਗਾ, ਪਿਆਰਾ ਮਨੀ ਪਿਆਰਾ ਨਹੀਂ ਮਹਿੰਗਾ, ਡੀਅਰ ਮੀਨਸ ਮਹਿੰਗਾ, ਚੀਪ ਮੀਨਸ ਸਸਤਾ। ਤਾਂ ਫਾਲ इन रेपो रेट ये उल्टा है, अभी फॉल इन कॉस्ट ऑफ कैपिटल। कमर्शियल बैंक ने लोन अपना ख़त्म कर दिया, आरबीआई से सस्ता मिल रहा है, भाई तू भी सस्ता ले ले आगे। तो इससे क्या हो जाएगा भाई, सप्लाई ऑफ मनी इंक्रीज हो जाएगी कमर्शियल बैंक में और डिफ्लेशन कंट्रोल होगा। मनी चैप्टर ਨੂੰ ਧਿਆਨ ਨਾਲ ਸੁਣ ਲਓ ਜੇ ਤੁਹਾਨੂੰ ਰੈਪੋ ਰਿਵਰਸ ਰੈਪੋ ਨਹੀਂ ਵਧੀਆ ਲੱਗਿਆ। 5 ਨੰਬਰ ਪੁਆਇੰਟ ਆਪਣੇ ਕੋਲ ਆ ਗਿਆ, ਆਰਬੀਆਈ ਦੇ ਕੋਲ ਕੁਆਂਟੀਟੇਟਿਵ ਇੰਸਟਰੂਮੈਂਟ ਹੈ ਕੈਸ਼ ਰਿਜ਼ਰਵ ਰੇਸ਼ੋ। ਮਤਲਬ ਬੱਚੇ ਇਹ ਉਹ ਮਿਨੀਮਮ ਪਰਸੈਂਟੇਜ ਹੈ ਬੈਂਕ ਦਾ, ਜਿਹੜਾ ਬੈਂਕ ਦੇ ਕੋਲ ਟੋਟਲ ਡਿਪੋਜ਼ਿਟਸ ਹੁੰਦੀਆਂ ਨੇ ਉਹਦਾ ਕੁਝ ਪਰਸੈਂਟ ਇੱਕ ਬੈਂਕ ਨੂੰ, ਕਮਰਸ਼ੀਅਲ ਬੈਂਕ ਨੂੰ ਆਰਬੀਆਈ ਦੇ ਕੋਲ ਡਿਪੋਜ਼ਿਟ ਕਰਵਾਉਣਾ ਪੈਂਦਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਕੈਸ਼ ਰਿਜ਼ਰਵ ਰੇਸ਼ੋ। ਇਹਨੂੰ ਆਰਬੀਆਈ ਫਿਕਸ ਕਰਦਾ ਔਰ ਟਾਈਮ ਟੂ ਟਾਈਮ ਉਹ ਵੇਰੀ ਚੇਂਜ ਕਰਦਾ ਰਹਿੰਦਾ ਕਿ 4%, 6%, 10%, ਡਿਪੈਂਡਸ ਔਨ ਦਾ ਪੋਲਿਸੀ ਆਫ ਆਰਬੀਆਈ ਐਂਡ ਗਵਰਨਰ ਦਾ ਡਿਸੀਜ਼ਨ ਤੇ ਮਿਨਿਸਟਰੀ ਆਫ ਫਾਈਨਾਂਸ ਦੇ ਡਿਸੀਜ਼ਨ ਤੇ ਡਿਪੈਂਡ ਕਰਦਾ। ਉਹਨਾਂ ਦੇ ਸਰਵੇ ਹੁੰਦੇ ਨੇ, ਰਿਪੋਰਟਸ ਹੁੰਦੇ ਨੇ, ਉਸ ਦੇ ਉੱਤੇ ਡਿਪੈਂਡ ਕਰਦਾ। ਜਦੋਂ ਸਪਲਾਈ ਮਨੀ ਦੀ ਇਨਕਰੀਜ਼ ਕਰਨੀ ਹੁੰਦੀ ਹੈ ਤਾਂ CRR ਘਟਾ ਦਿੱਤਾ ਜਾਂਦਾ है। अरे कमर्शियल बैंक मैं आरबीआई बोल रहा हूँ, मेरे पास कम पैसे रखो, लोगों को उधार ज़्यादा दे दो, तो फिर मार्केट में सप्लाई ऑफ मनी इंक्रीज हो जाएगी ना। मैं आरबीआई बोल रहा हूँ अरे CRR बढ़ाओ यार, तुम लोगों को लोन दे रहे हो, लोगों के पास पहले ही पैसा ज़्यादा है, मेरे को दो, तुम CRR बढ़ा दो। तो CRR बढ़ाने से सप्लाई ऑफ मनी कम हो जाएगा, रिड्यूस हो जाएगा। तो नंबर 6 पॉइंट अपने पास है स्टैट्यूटरी लिक्विडिटी रेशो SLR। ਇਹ ਬੱਚੇ ਉਹ ਘੱਟੋ ਘੱਟ ਪੈਸਾ ਹੈ ਜਿਹੜਾ ਇੱਕ ਬੈਂਕ ਨੂੰ ਆਪਣੇ ਵਾਲਟ ਤਿਜੋਰੀ 'ਚ ਐਜ਼ ਇਨ ਗੋਲਡ ਫੋਰਮ, ਇਨ ਕੈਸ਼ ਫੋਰਮ, ਇਨ ਸ਼ੇਅਰਸ ਐਂਡ ਡਿਬੈਂਚਰਸ ਦੀ ਫੋਰਮ 'ਚ ਰੱਖਣਾ ਪੈਂਦਾ ਹੈ, ਠੀਕ ਹੈ। ਤੈਨੂੰ ਸਟੈਚੂਟਰੀ ਲਿਕੁਇਡਿਟੀ ਰੇਸ਼ੀਓ ਕਹਿੰਦੇ ਆ। ਹਰ ਇੱਕ ਬੈਂਕ ਨੂੰ ਕੁਛ ਨਾ ਕੁਛ ਪੈਸਾ ਆਪਣੇ ਕੋਲ ਰੱਖਣਾ ਪੈਂਦਾ, ਕਿਉਂਕਿ ਕੱਲ੍ਹ ਨੂੰ ਕੋਈ ਬੰਦਾ ਆ ਕੇ ਬੈਂਕ 'ਚੋਂ ਵਿਡਰਾਅ ਕਰਦਾ ਪੈਸਾ, ਜੇ ਬੈਂਕ ਆਪਣੇ ਸਾਰੇ ਪੈਸੇ ਤਿਜੋਰੀ 'ਚ ਰੱਖ ਲਵੇ ਤਾਂ ਬੈਂਕ ਨੂੰ ਪੈਸੇ ਕਿੱਥੋਂ ਬਣਨਗੇ? ਬੈਂਕ ਦੇ ਬਿਜਲੀ ਦੇ ਖਰਚੇ, ਬੈਂਕ ਦੇ ਇੰਪਲੋਈਜ਼ ਦੇ ਖਰਚੇ, ਬੈਂਕ ਪ੍ਰੋਫਿਟ 'ਚ ਕਿਵੇਂ ਆਊਗਾ? ਕਮਰਸ਼ੀਅਲ ਬੈਂਕ ਤਾਂ ਇੱਕ ਕਮਰਸ਼ੀਅਲ ਬੈਂਕ ਲੋਕਾਂ ਤੋਂ ਪੈਸੇ ਲੈ ਕੇ ਅੱਗੇ ਉਧਾਰ ਦੇ ਦਿੰਦਾ, ਉਸ ਤੋਂ ਵਿਆਜ ਦੇ ਪੈਸੇ ਜ਼ਿਆਦਾ ਕਮਾਉਂਦਾ, ਔਰ ਜਿਹੜੇ ਲੋਕਾਂ ਕੋਲ ਲੋਕਾਂ ਦਾ ਪੈਸਾ ਬੈਂਕ 'ਚ ਡਿਪੋਜ਼ਿਟ ਹੁੰਦਾ ਉਸ ਨੂੰ ਵਿਆਜ ਥੋੜ੍ਹਾ ਦਿੰਦਾ, ਔਰ ਉਸ ਵਿਆਜ ਦੇ ਡਿਫਰੈਂਸ ਨਾਲ ਇੱਕ ਬੈਂਕ ਦੀ ਰੋਜ਼ੀ ਰੋਟੀ ਜਾਂ ਬੈਂਕ ਚੱਲਦਾ ਹੈ ਪ੍ਰੋਪਰ, ਠੀਕ ਹੈ। ਤਾਂ ਇੱਕ ਬੈਂਕ ਨੂੰ ਫਿਰ ਮਿਨੀਮਮ ਕੁਛ ਪੈਸਾ ਆਪਣੇ ਕੋਲ ਰੱਖਣਾ ਪੈਂਦਾ, ਜਿਸ ਨੂੰ ਕੈਸ਼ ਦੀ ਫੋਰਮ 'ਚ, ਗੋਲਡ ਦੀ ਫੋਰਮ 'ਚ, ਅਤੇ ਬਿਨਾਂ ਬੋਝ ਵਾਲੀਆਂ ਸਿਕਿਉਰਿਟੀਜ਼, ਅਨਕੰਬਰਡ ਅਪਰੂਵਡ ਸਿਕਿਉਰਿਟੀਜ਼, ਜਿਹਨੂੰ ਜਲਦੀ ਜਲਦੀ ਮੈਂ ਕੈਸ਼ ਕਨਵਰਟ ਕਰ ਸਕਦਾ। ਮੈਂ ਕੌਣ ਹੈ? ਮੈਂ ਕਮਰਸ਼ੀਅਲ ਬੈਂਕ ਹੈ, ਮੈਂ ਉਹਨੂੰ ਜਲਦੀ ਆਸਾਨੀ ਨਾਲ ਕੈਸ਼ 'ਚ ਕਨਵਰਟ ਕਰ ਸਕਦਾ। ਤਾਂ ਸਟੈਚੂਟਰੀ ਲਿਕੁਇਡਿਟੀ ਰੇਸ਼ੋ ਨੂੰ ਵੀ ਆਰਬੀਆਈ ਫਿਕਸ ਕਰਦਾ, ਟਾਈਮ ਟੂ ਟਾਈਮ ਇਹ ਵੇਰੀ ਹੋ ਜਾਂਦੀ ਹੈ, ਠੀਕ ਹੈ। ਔਰ ਬੱਚੇ ਹੁਣ ਨੈਚੁਰਲੀ ਹੈ, ਜੇ SLR ਵੱਧ ਜੂਗੀ ਤਾਂ ਬੈਂਕ ਨੂੰ ਆਪਣੀ ਤਿਜੋਰੀ 'ਚ ਜ਼ਿਆਦਾ ਪੈਸਾ ਰੱਖਣਾ ਪਊਗਾ ਔਰ ਲੋਕਾਂ ਨੂੰ ਘੱਟ ਦੇਣਾ ਪਊਗਾ। ਮਤਲਬ ਸਪਲਾਈ ਘਟਾਈ ਤਾਂ SLR ਘੱਟ ਗਈ, ਸਪਲਾਈ ਘੱਟ ਗਈ ਪੈਸੇ ਦੀ। ਮਾਫੀ ਚਾਹੂੰਗਾ, SLR ਵੱਧ ਗਈ, ਮਤਲਬ SLR ਵੱਧ ਗਈ, ਮਤਲਬ ਬੈਂਕ ਨੂੰ ਆਪਣੇ ਤਿਜੋਰੀ 'ਚ ਜ਼ਿਆਦਾ ਪੈਸਾ ਰੱਖਣਾ ਪਊਗਾ ਔਰ ਲੋਕਾਂ ਨੂੰ ਘੱਟ ਦੇਣਾ ਪਊਗਾ। ਤਾਂ ਇਹਦੇ ਨਾਲ ਬੱਚੇ ਸਪਲਾਈ ਆਫ ਮਨੀ ਘੱਟ ਜੂਗੀ, और जी SLR घट गई तो सप्लाई ऑफ मनी बढ़ जूगी, क्योंकि तिजोरी में कम पैसा रखूंगा, लोगों की जेबों में, लोगों को लोन में ज़्यादा दे दूंगा, ठीक है। कन्वर्सली का मतलब था उल्टा, ठीक है। वैसे ही वर्ड का मीनिंग बता दिया आपको। तो बच्चे ये अपने को सीखे क्वांटिटेटिव इंस्ट्रूमेंट, परिमाणात्मक प्रपत्र, ठीक है, साख के नियंत्रण के, हिंदी ज़्यादा होगी वापस मुड़ते हैं। क्वालिटेटिव इंस्ट्रूमेंट ऑफ क्रेडिट कंट्रोल। बच्चे एक क्वालिटेटिव इंस्ट्रूमेंट ने कुछ जड़े आरबीआई या गवर्नमेंट रल मिल के, ठीक है, फॉलो करवाते हैं,
ਜਿਹਦੇ ਵਿੱਚ ਸਭ ਤੋਂ ਪਹਿਲਾਂ ਆ ਗਿਆ ਮਾਰਜਿਨ ਰਿਕੁਆਇਰਮੈਂਟ। ਮੈਂ ਇਹ ਵੀ ਦੱਸ ਚੁੱਕਿਆ, ਮਾਰਜਿਨ ਰਿਕੁਆਇਰਮੈਂਟ ਦਾ ਮਤਲਬ ਹੁੰਦਾ ਬੱਚੇ, ਜਦੋਂ ਅਸੀਂ ਲੋਨ ਲੈਣ ਜਾਂਦੇ ਹਾਂ ਤਾਂ ਸਾਨੂੰ ਕੁਝ ਗਿਰਵੀ ਰੱਖਣਾ ਪੈਂਦਾ ਹੈ। ਗਿਰਵੀ ਰੱਖਣ ਬਾਰੇ 3 ਵਰਡ ਹੁੰਦੇ ਆਪਣੇ ਕੋਲ, ਹਾਈਪੋਥੀਕੇਸ਼ਨ, ਪਲੈਜ ਐਂਡ ਮੌਰਗੇਜ। ਠੀਕ ਹੈ, ਇਹਨਾਂ ਤਿੰਨਾਂ ਵਰਡ ਦਾ ਬੱਚੇ ਡਿਫਰੈਂਟ ਮੀਨਿੰਗ ਹੁੰਦਾ। ਜਦੋਂ ਅਸੀਂ ਐਕਚੁਅਲੀ ਪ੍ਰੋਪਰਟੀ ਗਿਰਵੀ ਰੱਖਦੇ ਹਾਂ, ਠੀਕ ਹੈ, ਤਾਂ ਉਹ ਆਈ ਥਿੰਕ ਮੌਰਗੇਜ ਹੁੰਦੀ ਹੈ। ਠੀਕ ਹੈ, ਔਰ ਜਦੋਂ ਅਸੀਂ ਬੱਚੇ ਜਸਟ ਡਾਕੂਮੈਂਟਸ ਗਿਰਵੀ ਰੱਖਦੇ ਹਾਂ, ਐਕਚੁਅਲੀ ਪੋਜੈਸ਼ਨ ਨਹੀਂ ਦਿੰਦੇ, ਕਬਜ਼ਾ ਨਹੀਂ ਦਿੰਦੇ, ਜਸਟ ਡਾਕੂਮੈਂਟ ਦਿੰਦੇ ਹਾਂ, ਉਹਨੂੰ ਅਸੀਂ ਹਾਈਪੋਥੀਕੇਸ਼ਨ ਬੋਲਦੇ ਹਾਂ। ਔਰ ਪਲੈਜ ਵੀ ਥੋੜਾ ਜਿਹਾ ਇਸ ਤਰ੍ਹਾਂ ਦਾ ਕੁਝ ਬਲੈਂਡ ਜਿਹਾ ਹੈ ਦੋਨਾਂ ਦਾ। ਠੀਕ ਹੈ, ਪਰ ਫਿਲਹਾਲ ਚਲੋ ਇਸ ਚੀਜ਼ ਦਾ ਮੈਟਰ ਨਹੀਂ। ਮਾਰਜਿਨ ਰਿਕੁਆਇਰਮੈਂਟ ਇਹ ਹੈ ਕਿ ਮੈਂ ਲੋਨ ਲੈਣ ਗਿਆ 1 ਕਰੋੜ ਬੈਂਕ ਦੇ ਵਿੱਚੋਂ, ਮੈਨੇਜਰ ਸਾਹਿਬ ਕਹਿੰਦੇ ਲਿਆਓ ਜੀ 1 ਕਰੋੜ 60 ਲੱਖ ਰੁਪਏ ਦੀ ਪ੍ਰੋਪਰਟੀ ਗਿਰਵੀ ਰੱਖੋ, ਜਾਂ ਗਹਿਣਾ ਗਿਰਵੀ ਰੱਖੋ, ਜਾਂ ਕੁਛ ਗਿਰਵੀ ਰੱਖੋ। ਦੇਖੋ ਜੀ, ਮੈਨੂੰ ਲੋਨ ਚਾਹੀਦਾ 1 ਕਰੋੜ, ਮੈਨੂੰ 1 ਕਰੋੜ 60 ਲੱਖ ਗਿਰਵੀ ਰੱਖਣ ਲਈ ਕਹਿਤਾ। ਉਹ ਜਿਹੜਾ 60 ਲੱਖ ਮੇਰੇ ਤੋਂ ਉੱਪਰ ਗਿਰਵੀ ਰਖਵਾ ਰਹੇ ਨੇ, ਦੈਟ ਇਜ਼ ਕਾਲਡ ਮਾਰਜਿਨ ਰਿਕੁਆਇਰਮੈਂਟ। ਉਹਦੇ ਮਾਰਜਿਨ ਰਿਕੁਆਇਰਮੈਂਟ ਜਿਹੜੀ ਹੈਗੀ ਉਹ ਹਰ ਬੈਂਕ ਦੀ ਆਪਣੀ ਅਲੱਗ ਹੋ ਸਕਦੀ ਹੈ, ਮਥੂਟ ਵਾਲਿਆਂ ਦੀ ਅਲੱਗ ਹੈ। ਚਲੋ RBI ਇੱਕ ਸਰਕਾਰੀ ਬੈਂਕ 'ਚ ਡਿਸਾਈਡ ਕਰ ਸਕਦਾ ਕਿ ਮਾਰਜਿਨ ਰਿਕੁਆਇਰਮੈਂਟ ਇੰਨੀ ਹੈ। ਹੁਣ ਬੱਚੇ ਬੜਾ ਸਿੰਪਲ ਜਿਹਾ ਸੌਦਾ ਹੈ, ਜਦੋਂ ਅਸੀਂ ਲੋਨ ਨੂੰ ਸਸਤਾ ਕਰਨਾ ਹੋਵੇ, चीप मनी पॉलिसी करनी होवे, ਅਸੀਂ कहांगे अरे भाई 1 करोड़ का लोन चाहिए तो मैं 1 करोड़ 20 लाख का गिरवी रख दो हमको प्रॉपर्टी। तो ये पैसे सस्ते करने वाली गल होगी ना, ईजी करने वाली होगी ना गल, कि किसी बंदे ਨੂੰ ਅਸੀਂ 1 करोड़ ਦਾ ਲੋਨ ਦੇ ਰਹੇ ਹਾਂ, ਸਿਰਫ 1 करोड़ 20 ਲੱਖ ਦੇ ਗਹਿਣੇ 'ਚ, ਗਹਿਣਾ ਮਤਲਬ ਗਿਰਵੀ ਰੱਖਣਾ, ਪਲੈਜ, ਹਾਈਪੋਥੀਕੇਸ਼ਨ ਜਾਂ ਮੌਰਗੇਜ। ਜੇ ਬੱਚੇ ਅਸੀਂ ਉਹੀ ਪੈਸੇ ਨੂੰ ਮਹਿੰਗਾ ਕਰਨਾ ਹੋਵੇ, ਵੀ ਅਸੀਂ ਅਵੋਇਡ ਕਰਨਾ ਹੋਵੇ ਲੋਕਾਂ ਨੂੰ ਕਿ ਭਾਈ ਤੁਮਕੋ ਲੋਨ ਨਹੀਂ ਦੇਣਾ, ਅਭੀ ਸਿੱਧੇ ਸਿੱਧੇ ਮਨੇ ਨਹੀਂ ਕਰ ਸਕਤੇ, ਸਿਸਟਮ ਬਣੇ ਹੋਏ ਸਾਰੇ, ਕੋਈ ਬੰਦਾ ਸਾਰੀ ਰਿਕੁਆਇਰਮੈਂਟ ਪੂਰੀ ਕਰ ਰਿਹਾ, ਉਹਨੂੰ ਲੋਨ ਦੇਣਾ ਪੈਣਾ। ਅਸੀਂ ਫਿਰ ਸ਼ਰਤ ਰੱਖ ਲੈਂਦੇ ਹਾਂ, ਵੀਰ ਜੀ 1 ਕਰੋੜ 80 ਲੱਖ ਰੁਪਏ ਦੀ ਪ੍ਰੋਪਰਟੀ ਗਿਰਵੀ ਰੱਖੋ, ਜ਼ਮੀਨ ਜਾਇਦਾਦ, ਘਰ, ਸੋਨਾ, ਜੋ ਕੁਝ ਵੀ ਤੁਸੀਂ ਗਿਰਵੀ ਰੱਖ ਸਕਦੇ ਹੋ, ਤਾਂ 1 ਕਰੋੜ ਦਾ ਲੋਨ ਦੇਵਾਂਗੇ। ਤਾਂ 80 ਲੱਖ ਅਸੀਂ ਮਾਰਜਿਨ ਰਿਕੁਆਇਰਮੈਂਟ ਲੈ ਲਿਆ। ਤਾਂ ਮਾਰਜਿਨ ਰਿਕੁਆਇਰਮੈਂਟ ਜ਼ਿਆਦਾ ਕਰਨ ਦੇ ਨਾਲ ਸਪਲਾਈ ਆਫ ਮਨੀ ਡਿਕਰੀਜ਼ ਹੋ ਜਾਂਦੀ ਹੈ, ਔਰ ਮਾਰਜਿਨ ਰਿਕੁਆਇਰਮੈਂਟ ਘੱਟ ਕਰਨ ਦੇ ਨਾਲ ਸਪਲਾਈ ਆਫ ਮਨੀ ਇਨਕਰੀਜ਼ ਹੋ ਜਾਂਦੀ ਹੈ। ਹਰ ਬੰਦੇ ਨੂੰ ਈਜ਼ੀ ਹੋ ਜਾਂਦਾ ਲੋਨ ਲੈਣਾ। ਠੀਕ ਹੈ, ਔਰ ਬੱਚੇ ਮਾਰਜਿਨ ਰਿਕੁਆਇਰਮੈਂਟ ਇਹ ਤਾਂ ਰੱਖਦੇ ਹੁੰਦੇ ਨੇ ਵੀ ਬਾਈ ਚਾਂਸ ਕੱਲ੍ਹ ਨੂੰ ਬੰਦਾ ਲੋਨ ਲੈਣ ਵਾਲਾ ਡਿਫਾਲਟ ਕਰ ਜਾਵੇ ਤਾਂ ਸਾਡੇ ਕੋਲ ਕੁਝ ਤਾਂ ਸੇਫਟੀ ਰਹਿੰਦੀ ਹੈ ਕਿ ਅਸੀਂ ਉਸ ਨੂੰ ਵੇਚ ਕੇ ਆਪਣਾ ਘਰ ਪੂਰਾ ਕਰ ਲਾਂਗੇ। ਠੀਕ ਹੈ, ਨਹੀਂ ਤਾਂ ਫਿਰ ਬੱਚੇ ਸਾਨੂੰ ਕਿਹਨੇ ਪੁੱਛਣਾ, ਲੋਨ ਦੇਣ ਵਾਲੇ ਨੂੰ। ਹਾਂ, ਤਾਂ ਆਫਨ ਦਾ ਮਾਰਜਿਨ ਰਿਕੁਆਇਰਮੈਂਟ ਜਿਹੜੀ ਹੈਗੀ ਆ ਉਹ ਜਾਣ ਕੇ ਵੱਧ ਰੱਖਦੇ ਹੁੰਦੇ ਆ, ਤਾਂ ਕਿ ਦੇਖੋ ਕੱਲ੍ਹ ਨੂੰ ਕੀ ਹੋ, ਕੱਲ੍ਹ ਨੂੰ ਇਹ ਵੀ ਹੋ ਸਕਦਾ ਨਾ ਕਿ ਜਿਹੜੀ ਤੁਸੀਂ 1 ਕਰੋੜ 80 ਲੱਖ ਰੁਪਏ ਦੀ ਪ੍ਰੋਪਰਟੀ ਗਿਰਵੀ ਰੱਖੀ ਹੈ, ਤੁਸੀਂ ਸਾਡੇ ਤੋਂ 1 ਕਰੋੜ ਲੋਨ ਲੈ ਲਿਆ, 1 ਕਰੋੜ 80 ਲੱਖ ਰੁਪਏ ਦੀ ਪ੍ਰੋਪਰਟੀ ਦਾ ਰੇਟ ਵੀ ਤਾਂ ਗਿਰ ਸਕਦਾ ਨਾ। ਹੋ ਸਕਦਾ ਉਹ ਬਜ਼ਾਰੀ 90 ਲੱਖ ਦੀ ਰਹਿ ਜੇ, 1 ਕਰੋੜ ਦੀ ਰਹਿ ਜੇ, ਔਰ ਅਸੀਂ ਤੁਹਾਡੇ ਤੋਂ 1 ਕਰੋੜ ਲੋਨ ਦਾ ਤਾਂ ਲੈਣਾ ਹੀ ਲੈਣਾ, ਔਰ ਵਿਆਜ ਦਾ ਤੁਹਾਡੇ ਤੋਂ 40 ਲੱਖ ਰੁਪਏ ਲੈਣੇ। ਅਸੀਂ ਤੁਹਾਡੇ ਤੋਂ 1 ਕਰੋੜ 40 ਲੱਖ ਲੈਣਾ, ਔਰ ਤੁਹਾਡੀ ਪ੍ਰੋਪਰਟੀ ਦਾ ਰੇਟ ਗਿਰ ਕੇ 90 ਲੱਖ 1 ਕਰੋੜ ਹੋ ਗਿਆ, ਅਸੀਂ ਤਾਂ ਫਸ ਜਾਵਾਂਗੇ ਬੈਂਕ ਵਾਲੇ। ਬੈਂਕ ਦਾ NPA ਹੋ ਜਾਊਗਾ, ਨਾਨ ਪਰਫਾਰਮਿੰਗ ਐਸਟ। ਇਸ ਕਰਕੇ ਮਾਰਜਿਨ ਰਿਕੁਆਇਰਮੈਂਟ ਆਫਨਲੀ ਜ਼ਿਆਦਾ ਰੱਖਦੇ ਹਾਂ ਸਪੈਕੂਲੇਸ਼ਨ ਐਕਟੀਵਿਟੀਜ਼ ਲਈ, ਜਾਂ ਜਿਵੇਂ ਨਾ ਜਿਵੇਂ ਕੁਝ ਵੀ ਹੋ ਸਕਦਾ। ਬਾਕੀ ਗੋਲਡ ਦੀ ਗੱਲ ਇੱਕ ਵੱਖਰੀ ਹੈ। ਹਾਂ, ਮੇਰੇ ਕੋਲ 1 ਕਰੋੜ 80 ਲੱਖ ਰੁਪਏ ਦਾ ਗੋਲਡ ਰੱਖ ਗਿਆ, ਉਹਨੇ ਦਾ ਰੇਟ ਨੇ ਚਲੋ ਇੰਨਾ ਜ਼ਿਆਦਾ ਡਾਊਨ ਤਾਂ ਜਾਂਦਾ ਨਹੀਂ, ਉਹ ਉੱਪਰ ਹੀ ਜਾਊਗਾ, ਜਾਂ ਫਿਰ ਜਿਵੇਂ ਵੀ ਹੈ। ਠੀਕ ਹੈ, ਤਾਂ ਮਥੂਟ ਵਾਲੇ ਇਸ ਕਰਕੇ ਗੋਲਡ ਲੋਨ ਦੇਣਾ ਜ਼ਿਆਦਾ ਪ੍ਰੈਫਰ ਕਰਦੇ ਨੇ, ਜਾਂ ਕਹਿ ਲਓ ਵੀ ਮੇਰੇ ਹਿਸਾਬ ਨਾਲ ਉਹ ਦਿੰਦੇ ਹੀ ਗੋਲਡ ਲੋਨ ਨੇ। ਉਹਨਾਂ ਨੂੰ ਪਤਾ ਹੈ ਵੀ ਇਹ ਪਤੰਦਰ, ਜੇ ਕੋਈ ਬੰਦਾ ਸਾਡਾ ਮਾਰੂਗਾ ਵੀ, ਲੋਨ ਦੱਬ ਵੀ ਲਊਗਾ, ਅਸੀਂ ਗੋਲਡ ਚਾੜ ਦਾਂਗੇ ਗੱਡੀ, ਮਤਲਬ ਵੇਚ ਦਾਂਗੇ ਗੋਲਡ, ਸਾਡਾ ਘਰ ਪੂਰਾ ਹੋ ਜਾਊਗਾ। ਸਕੀਮ ਹੀ ਨੇ ਮਥੂਟ ਵਾਲੇ, ਤਾਂ ਹੀ ਹੱਥ ਹੀ ਲਾਇਆ ਉਹਨਾਂ ਨੇ। ਚਲੋ ਨੰਬਰ 2 ਪੁਆਇੰਟ ਬਚੇ ਰਾਸ਼ਨਿੰਗ ਆਫ ਕ੍ਰੈਡਿਟ। ਰਾਸ਼ਨਿੰਗ ਆਫ ਕ੍ਰੈਡਿਟ ਬਚੇ ਇੱਕ ਹੋਰ ਪੁਆਇੰਟ ਹੈ। ਦੇਖੋ ਕੁਝ ਖਾਸ ਗਰੁੱਪ ਦੇ ਬੰਦਿਆਂ ਨੂੰ ਅਸੀਂ ਲੋਨ ਜ਼ਿਆਦਾ ਨਹੀਂ ਦੇਣਾ ਚਾਹੁੰਦੇ ਹੁੰਦੇ, ਕੁਝ ਖਾਸ ਗਰੁੱਪ ਦੇ ਬੰਦਿਆਂ ਨੂੰ ਅਸੀਂ ਜ਼ਿਆਦਾ ਲੋਨ ਨਹੀਂ ਦੇਣਾ ਚਾਹੁੰਦੇ ਹੁੰਦੇ, ਤਾਂ ਅਸੀਂ ਉਹਨਾਂ ਲਈ ਰਾਸ਼ਨਿੰਗ ਕਰ ਦਿੰਦੇ ਹਾਂ ਕਿ ਜਿਸ ਇਹ ਗਰੁੱਪ ਵਾਲੇ ਬੰਦਿਆਂ ਨੂੰ ਇੰਨੀ ਕੁਆਂਟੀਟੀ ਤੋਂ ਵੱਧ ਲੋਨ ਨਹੀਂ ਦੇਣਾ। ਰਾਸ਼ਨ ਮਤਲਬ ਇੱਕ ਕੋਟਾ ਟਾਈਪ ਫਿਕਸ ਕਰ ਦੇਣਾ, ਜਾਂ ਜਿਵੇਂ ਤੁਸੀਂ ਕਹ ਲਓ। ਤਾਂ ਰਾਸ਼ਨਿੰਗ ਆਫ ਕ੍ਰੈਡਿਟ ਮੀਨਸ ਕ੍ਰੈਡਿਟ ਦਾ ਕੋਟਾ ਦੇ ਦੇਣਾ ਬਿਜ਼ਨਸ ਐਕਟੀਵਿਟੀਜ਼ ਵਾਸਤੇ। ਫੋਰ ਐਗਜ਼ਾਮਪਲ ਮੋਬਾਈਲ ਇੰਡਸਟਰੀ ਵਾਸਤੇ ਇੰਨੇ ਲੱਖ ਕਰੋੜ ਦਾ ਜਾਂ ਇੰਨੇ ਹਜ਼ਾਰ ਕਰੋੜ ਦਾ ਕੋਟਾ, ਵੀ ਇਸ ਤੋਂ ਵੱਧ ਲੋਨ ਨਹੀਂ ਦੇ ਸਕਦੇ। ਇੱਕ ਲਿਮਿਟ ਲੱਗ ਜਾਂਦੀ ਹੁੰਦੀ ਹੈ। ਜਾਂ ਕਿਸਾਨਾਂ ਨੂੰ ਜੀ ਇਸ ਵਾਰ ਵੱਧ ਲੋਨ ਦੇਣਾ, ਇੱਕ ਕੋਟਾ ਲੱਗ ਗਿਆ, ਅਲੱਗ-ਅਲੱਗ ਬਿਜ਼ਨਸ ਐਕਟੀਵਿਟੀਜ਼। ਕੱਪੜਾ ਇੰਡਸਟਰੀ ਨੂੰ ਅਸੀਂ ਲੋਨ ਨਹੀਂ ਦੇਣਾ ਜੀ, ਜਾਂ ਦੇਣਾ, ਇਸ ਤਰ੍ਹਾਂ ਦੀ ਰਾਸ਼ਨਿੰਗ ਆਫ ਕ੍ਰੈਡਿਟ ਜਿਹੜੀ ਹੈਗੀ ਹੈ ਬੱਚੇ, ਉਹ ਤਾਂ ਹੁੰਦਾ ਵੀ ਕਿਸੇ ਖਾਸ ਕਿਸਮ ਦੇ ਬਿਜ਼ਨਸ ਲਾਈਨ ਨੂੰ ਜਾਂ ਬਿਜ਼ਨਸ ਐਕਟੀਵਿਟੀਜ਼ ਨੂੰ ਜਾਂ ਤਾਂ ਅਸੀਂ ਜ਼ਿਆਦਾ ਲੋਨ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ, ਜਾਂ ਅਸੀਂ ਜ਼ਿਆਦਾ ਲੋਨ ਨਹੀਂ ਦੇਣਾ ਚਾਹੁੰਦੇ। ਠੀਕ ਹੈ, ਤਾਂ RBI ਫਿਕਸ ਕਰਦਾ ਕ੍ਰੈਡਿਟ ਕੋਟਾ, QUOTA। ਠੀਕ ਹੈ, ਇਟ ਇਜ਼ ਨੋਟ ਏ ਕੋਟਾ। ਮੈਂ ਕੋਈ ਸ਼ਹਿਰ ਦੀ ਗੱਲ ਨਹੀਂ ਕਰਦਾ ਹੈਗਾ, ਆਈ ਥਿੰਕ ਗੁਜਰਾਤ 'ਚ, ਪਤਾ ਨਹੀਂ ਰਾਜਸਥਾਨ 'ਚ ਕੋਟਾ, ਪਤਾ ਨਹੀਂ ਇੱਥੇ ਹੀ ਹੈ ਕਿਤੇ।
ਮੈਂ ਗੱਲ ਕਰਦਾ ਕੋਟੇ ਦੀ ਕੁਆਂਟੀਟੀ ਦੀ, ਠੀਕ ਹੈ। ਤਾਂ ਜੇ ਕਮਰਸ਼ੀਅਲ ਬੈਂਕ ਜਿਹੜਾ ਹੈਗਾ ਉਹ ਲੋਨ ਦੇ ਰਿਹਾ, ਦੇਈ ਜਾਵੇ, ਕੋਈ ਚੱਕਰ ਨਹੀਂ, ਲੇਕਿਨ ਇੱਕ ਕੋਟਾ ਹੁੰਦਾ, ਉਹ ਕੋਟੇ ਤੋਂ ਵੱਧ ਲੋਨ ਨਹੀਂ ਦੇ ਸਕਦਾ ਇੱਕ ਬੈਂਕ, ਠੀਕ ਹੈ। ਤਾਂ ਇਹ ਰੁਕਾਵਟ ਹੁੰਦੀ ਹੈ। ਇੱਕ ਬੈਂਕ ਨੂੰ ਸਮਝਾਇਆ ਹੁੰਦਾ ਕਿ ਇਸ ਲਾਈਨ 'ਚ ਜਾਂ ਇਸ ਬਿਜ਼ਨਸ ਐਕਟੀਵਿਟੀ ਲਈ ਜਾਂ ਇਸ ਗਰੁੱਪ ਲਈ ਜਾਂ ਇਸ ਲਾਈਨ ਦੇ ਬੰਦਿਆਂ ਨੂੰ ਜਾਂ ਇਸ ਸੈਕਟਰ ਦੇ ਬੰਦਿਆਂ ਨੂੰ ਮਹਿੰਗਾਈ ਨੂੰ ਕਾਬੂ ਕਰਨ ਲਈ ਇੰਨੀ ਕੁਆਂਟੀਟੀ ਤੋਂ ਜ਼ਿਆਦਾ ਲੋਨ ਨਹੀਂ ਦੇਣਾ, ਜਾਂ ਇੱਥੇ ਸਪਲਾਈ ਆਫ ਮਨੀ ਜ਼ਿਆਦਾ ਇਨਕਰੀਜ਼ ਨਹੀਂ ਹੋਣ ਦੇਣੀ। ਤਾਂ ਇਹ ਰਾਸ਼ਨਿੰਗ ਅਸੀਂ ਕ੍ਰੀਏਟ ਕਰਦੇ ਹਾਂ। ਰਾਸ਼ਨਿੰਗ ਨੂੰ ਵਧਾਇਆ ਜਾਂ ਘਟਾਇਆ ਜਾ ਸਕਦਾ ਹੈ, ਰਾਸ਼ਨਿੰਗ ਨੂੰ ਹਟਾਇਆ ਜਾ ਸਕਦਾ ਹੈ, ਰਾਸ਼ਨਿੰਗ ਨੂੰ ਲਗਾਇਆ ਜਾ ਸਕਦਾ ਹੈ, ਔਰ ਇਸ ਹਿਸਾਬ ਨਾਲ ਮਹਿੰਗਾਈ ਸਸਤਾਈ ਕੀਤੀ ਜਾ ਸਕਦੀ ਹੈ। ਜੇ ਮੈਂ ਰਾਸ਼ਨਿੰਗ ਕਰਦਾ ਕਿ ਲੋਨ ਨਹੀਂ ਦੇਣਾ ਤਾਂ ਮਤਲਬ ਇਨਫਲੇਸ਼ਨ ਕੰਟਰੋਲ ਹੋ ਰਿਹਾ ਹੈ, ਪੈਸਾ ਘਟਾ ਰਿਹਾ, ਮੈਂ ਸਪਲਾਈ ਘਟਾ ਰਿਹਾ ਮਨੀ ਦੀ, ਮਨੀ ਸਪਲਾਈ ਘਟ ਗਈ, ਮਹਿੰਗਾਈ ਘਟ ਗਈ, ਪੈਸੇ ਦੀ ਸਪਲਾਈ ਵੱਧ ਗਈ, ਮਹਿੰਗਾਈ ਵੱਧ ਗਈ। ਸਿੱਧਾ ਜਿਹਾ ਸਿੰਪਲ ਫੰਡ ਹੈ। ਓਕੇ ਸਰ, ਸਮਝ ਗਏ ਰਾਸ਼ਨਿੰਗ ਆਫ ਕ੍ਰੈਡਿਟ ਅਸੀਂ। ਵੈਰੀ ਨਾਈਸ। ਨੰਬਰ 3 ਪੁਆਇੰਟ ਆਪਣੇ ਕੋਲ ਆ ਗਿਆ ਮੋਰਲ ਸੁਏਜ਼ਨ। ਅੱਛਾ ਬੱਚੇ, ਕਈ ਵਾਰ ਕੁਝ ਸਿਸਟਮ 'ਚ ਐਸੇ ਬੰਦੇ ਨੇ ਜਿਹੜੇ ਸਾਡੀ ਸਿੱਧੀ ਗੱਲ ਨਹੀਂ ਮੰਨਦੇ। ਸਰ ਸਾਡੀ ਮਤਲਬ ਤੁਸੀਂ ਕੌਣ ਹੋ? ਮੈਂ RBI ਹਾਂ, ਮੇਰੀ ਗੱਲ ਸਿੱਧੀ ਨਹੀਂ ਮੰਨਦੇ ਹੈਗੇ ਕਈ ਬੰਦੇ। ਸਰ ਬੰਦੇ ਮਤਲਬ ਬੈਂਕ, ਹਾਂ ਬੈਂਕ ਜਾਂ ਕੁਝ ਸਿਸਟਮ 'ਚ ਆੜਤੀ ਜਾਂ ਪ੍ਰਾਈਵੇਟ ਫਾਈਨੈਂਸਰ ਜਾਂ ਕੁਝ ਸਿਸਟਮ 'ਚ ਐਸੇ ਬੰਦੇ ਜਿਹੜੇ ਲਿਬਰਲ ਨੇ, ਓਪਨ ਨੇ, ਉਹ ਆਪਣਾ ਕੁਝ ਵੀ ਕਰ ਸਕਦੇ ਨੇ। RBI ਦੀ ਉਹ ਗੱਲ ਮੰਨਣ ਲਈ ਜ਼ਿੰਮੇਵਾਰ ਨਹੀਂ ਹੈ ਜਾਂ ਅਕਾਊਂਟੇਬਲ ਨਹੀਂ ਹੈ। ਉਹਨਾਂ ਨੂੰ ਮੈਂ ਬੜੇ ਪਿਆਰ ਨਾਲ ਸਮਝਾ ਸਕਦਾ। ਮੋਰਲ ਸੁਏਜ਼ਨ, RBI ਦੇ ਕੋਲ ਪਾਵਰ ਹੈ ਮੋਰਲ ਸੁਏਜ਼ਨ। ਐਡਵਾਈਸ ਲਾਈਕ ਹੋ ਗਿਆ ਕਿ ਪਲੀਜ਼ ਮਾਰਕੀਟ 'ਚ ਮਹਿੰਗਾਈ ਜ਼ਿਆਦਾ ਹੈ, ਤੁਸੀਂ ਲੋਨ ਦਾ ਵਿਆਜ ਦਾ ਰੇਟ ਵਧਾ ਲਓ, ਲੋਨ ਜ਼ਿਆਦਾ ਨਾ ਦਿਓ। ਤਾਂ ਬੈਂਕ ਐਡਵਾਈਸ ਦੇ ਸਕਦਾ ਹੈ ਮਹਿੰਗਾਈ ਦੇ ਤੌਰ 'ਤੇ, ਪਲੀਜ਼ ਰਿਸਟ੍ਰਿਕਟ ਕਰੋ ਲੋਨ ਨੂੰ। ਔਰ ਜੇ ਪਲੀਜ਼ ਵਾਲੀ ਗੱਲ ਨੂੰ ਉਹ ਨਾ ਮੰਨਣ, ਡਾਇਰੈਕਟਿਵਸ ਮਤਲਬ ਖਾਲੀ ਦਿਸ਼ਾ ਨਿਰਦੇਸ਼, ਪਿਆਰੇ ਮੁਹੱਬਤ ਵਾਲੇ। ਔਰ ਜੇ ਉਹ ਐਡਵਾਈਸ ਵਗੈਰਾ ਨੂੰ ਸੀਰੀਅਸ ਨਾ ਲੈਣ ਤਾਂ ਫਿਰ ਥੋੜ੍ਹਾ ਜਿਹਾ ਸਖਤਾਈ ਹੋ ਸਕਦੀ ਹੈ, ਲੇਕਿਨ ਜ਼ਿਆਦਾ ਸਖਤਾਈ ਨਹੀਂ ਹੋ ਸਕਦੀ, ਠੀਕ ਹੈ। ਓਕੇ, RBI ਪਿਆਰ ਨਾਲ ਕਹਿ ਸਕਦਾ ਹੈ ਵੀ ਭਾਈ ਦੇਖੋ, ਮੰਦੇ ਦੇ ਟਾਈਮ ਤੇ ਤੁਸੀਂ ਲਿਬਰਲ ਹੋ ਜਿਓ, ਖੁੱਲ੍ਹ ਕੇ ਲੋਨ ਦੇ ਦਿਓ, ਪਰ ਫਿਲਹਾਲ ਮਹਿੰਗਾਈ ਦੇ ਤੌਰ 'ਤੇ ਤੁਸੀਂ ਥੋੜ੍ਹਾ ਜਿਹਾ ਬਚੋ। ਔਰ ਇਹੀ ਪੂਰੇ ਚੈਪਟਰ ਦਾ ਤੁਹਾਨੂੰ ਇੱਕ ਛੋਟਾ ਜਿਹਾ ਚਾਰਟ ਪੇਸ਼ ਕਰਿਆ ਹੋਇਆ ਉਹਦੇ ਕ੍ਰੈਡਿਟ ਕੰਟਰੋਲ ਵਾਸਤੇ, ਕੁਆਂਟੀਟੇਟਿਵ ਇੰਸਟਰੂਮੈਂਟ ਐਂਡ ਕੁਆਲੀਟੇਟਿਵ ਇੰਸਟਰੂਮੈਂਟ ਲਈ। ਇਹ ਚਾਰਟ ਜਾਂ ਫੋਟੋ ਤੁਸੀਂ ਖੁਦ ਦੇਖਣੀ ਹੈ ਬੱਚੇ, ਠੀਕ ਹੈ, ਬੜਾ ਈਜ਼ੀ ਹੈ। ਤਾਂ ਮੋਰਲ ਸੁਏਜ਼ਨ ਤੁਸੀਂ ਸਮਝ ਗਏ ਕਿ ਪਿਆਰ ਨਾਲ ਸਮਝਾਉਣਾ, ਨੈਤਿਕਤਾ ਦੇ ਨਾਲ, ਐਥੀਕਲੀ, ਐਟੀਕੁਏਟਸ ਦੇ ਨਾਲ, ਠੀਕ ਹੈ। ਧਮਕੀ ਵਾਲੀ ਕੋਈ ਗੱਲ ਨਹੀਂ ਹੈਗੀ। ਮੋਰਲ ਸੁਏਜ਼ਨ ਵਿੱਚ ਇੱਕ ਡਿਡ ਯੂ ਨੋ ਇਟ ਕੁਐਸਚਨ ਮਾਰਕ, ਥੋੜਾ ਇੱਕ ਛੋਟਾ ਜਿਹਾ ਡੱਬਾ ਪਾਇਆ, ਮੇਰਾ ਮਨ ਕਰ ਰਿਹਾ ਮੈਂ ਇਹਨੂੰ ਪੜ੍ਹਾਂ। ਤਾਂ ਮੋਰਲ ਸੁਏਜ਼ਨ ਇੱਕ ਕੰਬੀਨੇਸ਼ਨ ਹੈ ਪਿਆਰ ਨਾਲ ਸਮਝਾਉਣ ਦਾ ਤੇ ਪ੍ਰੈਸ਼ਰ, ਹਾਂ ਹਲਕਾ ਜਿਹਾ ਪ੍ਰੈਸ਼ਰ ਵੀ, ਹਾਲਾਂਕਿ ਮੈਂ ਬੋਲ ਗਿਆ ਵਿੱਚ ਹਲਕਾ ਜਿਹਾ ਇਨਡਾਇਰੈਕਟਲੀ ਵਰਡ ਪ੍ਰੈਸ਼ਰ। ਤਾਂ RBI ਟਰਾਈ ਕਰਦਾ ਹੈ ਕਿ ਪਿਆਰ ਨਾਲ ਤੁਸੀਂ ਮੰਨ ਜਾਓ ਕਮਰਸ਼ੀਅਲ ਬੈਂਕ ਜਾਂ ਕੁਝ ਡਾਇਰੈਕਟਿਵਸ, ਠੀਕ ਹੈ। ਬਟ ਜੇ ਤੁਸੀਂ ਨਹੀਂ ਕੰਮ ਕਰਦੇ ਤਾਂ ਹੋ ਸਕਦਾ ਤੁਹਾਡੇ 'ਤੇ ਥੋੜ੍ਹਾ ਜਿਹਾ ਪ੍ਰੈਸ਼ਰ ਵੀ ਕ੍ਰੀਏਟ ਕੀਤਾ ਜਾਵੇ, ਠੀਕ ਹੈ। ਕਹਿੰਦਾ ਜੇ ਪ੍ਰੈਸ਼ਰ ਵੀ ਵਰਕ ਨਹੀਂ ਕਰਦਾ ਤਾਂ RBI ਜਿਹੜਾ ਹੈਗਾ ਉਹ ਡਾਇਰੈਕਟ ਐਕਸ਼ਨ ਲੈ ਸਕਦਾ, ਜਿਹਦੇ ਵਿੱਚ ਸ਼ਾਇਦ ਤੁਹਾਡੇ ਬੈਂਕ ਦੀ ਮਾਨਤਾ ਰੱਦ ਕਰ ਦੇਵੇ, ਜਾਂ ਕੋਈ ਜਿਹੜਾ ਕੰਟਰੋਲ ਤੋਂ ਬਾਹਰ ਹੋ ਰਿਹਾ, ਸਿਸਟਮ ਤੋਂ ਬਾਹਰ ਹੋ ਰਿਹਾ ਕੋਈ ਬੰਦਾ, ਠੀਕ ਹੈ। ਤਾਂ ਤੁਹਾਡੇ 'ਤੇ ਥੋੜ੍ਹਾ ਜਿਹਾ ਸਖਤਾਈ ਨਾਲ ਵੀ ਐਕਸ਼ਨ ਲਿੱਤਾ ਜਾ ਸਕਦਾ। ਬਸ ਛੋਟੇ ਰਾਈਟ ਹੈਂਡ ਸਾਈਡ ਡਿਡ ਯੂ ਨੋ ਇਟ ਕੁਐਸਚਨ ਮਾਰਕਸ ਲਿਖਿਆ ਹੈ। 163 ਬੈਂਕਿੰਗ ਚੈਪਟਰ ਐਂਡ ਹੋ ਗਿਆ ਬੱਚੇ ਆਪਣਾ। ਹਾਊਟਸ ਜਿਹੜੇ ਆਪਣੇ ਪੁਆਇੰਟਸ ਨੇ ਜਾਂ ਪਾਵਰ ਪੁਆਇੰਟ ਐਂਡ ਰਿਵੀਜ਼ਨ ਵਿੰਡੋ, ਮੈਂ ਪਹਿਲਾਂ ਵੀ ਦੱਸਦਾ ਤੁਹਾਨੂੰ, ਸੁਣਨਾ ਪੜ੍ਹਨਾ ਥੋੜ੍ਹਾ ਜ਼ਰੂਰੀ ਹੈ। ਔਰ ਤਾਂ ਇਸ ਨੂੰ ਹੀ ਸਿਲੈਕਟਿਵ ਕ੍ਰੈਡਿਟ ਕੰਟਰੋਲ ਵੀ ਬੋਲਦੇ ਨੇ, ਠੀਕ ਹੈ। ਸਿਲੈਕਟਿਵ ਕ੍ਰੈਡਿਟ ਕੰਟਰੋਲ ਦੇ ਵਿੱਚ ਹੁੰਦਾ ਵੀ ਕਿਸੇ ਏਰੀਆ ਦੇ ਵਿੱਚ ਜ਼ਿਆਦਾ ਲੋਨ ਅਲਾਉ ਕਰ ਦੇਣਾ, ਕਿਸੇ ਏਰੀਆ ਦੇ ਵਿੱਚ ਜਾਂ ਕਿਸੇ ਸੈਕਟਰ ਦੇ ਵਿੱਚ ਕਿਸੇ ਖਾਸ ਲੋਕਾਂ ਨੂੰ ਘੱਟ ਲੋਨ ਦੇ ਦੇਣਾ। ਜਾਂ ਇਹੀ ਜਿਹੜੇ ਆਪਣੇ ਕੁਆਂਟੀਟੇਟਿਵ ਐਂਡ ਕੁਆਲੀਟੇਟਿਵ ਇੰਸਟਰੂਮੈਂਟਸ ਨੇ, ਇਹਨਾਂ ਨੂੰ ਅਲੱਗ-ਅਲੱਗ ਏਰੀਆ 'ਚ ਅਲੱਗ-ਅਲੱਗ ਤੌਰ 'ਤੇ ਯੂਜ਼ ਕਰਨਾ। ਤਾਂ ਸਿਲੈਕਟਿਵ ਕ੍ਰੈਡਿਟ ਪੋਲਿਸੀ ਇਹਨੂੰ ਵੀ ਕਹਿ ਦਿੰਦੇ ਆ, ਠੀਕ ਹੈ ਅਸੀਂ। ਤਾਂ ਬੱਚੇ ਅਗਲੀ ਵੀਡੀਓ ਤੱਕ ਲਈ ਬਹੁਤ ਬਹੁਤ ਨਮਸਕਾਰ, ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਸੁਣੀ, ਮਿਹਰਬਾਨੀ।